होतै उपाए। मानत सब किश तुम्हारे हाथ में, तुम ही होत सहाए। संग सखा सब तज गए, कोना ने बहयो साथ। कहो नानक एह विपत में, एक एक रघुनाथ। नाम रहयो साधु रहयो, रहयो गुर गोबिंद। जगत में किन जपे हो गुर मंत्र। राम नाम उर में गहे हो, जागे सम नहीं को। थाल विच तेरा वस तू पयो, सत संतोख विचारो। अमृत नाम ठाकुर का पयो, जिसका सब आधारो। जे को खावे जे को पुंचे, तिसका होए उदारो। ये वसत तजी तह जाई, हित नित राखे उर तारो। तम संसार चरण लग तरिये, सब नानक ब्रह्म पसारो। सलोक महला पंजवा, जा तो नाहे मैनो जोग की तोए। निर्गुण आरे को गुण नाही, आपे तरस पयोई। तरस पया मेहरामत होए, सत गुर सजान मेले। नानक नाम मिले तो जीवा, तन मन जीवे हरिया। तरस पया मेहरामत होए, सत गुर सजान मेले। नानक नाम मिले तो जीवा, तन मन जीवे हरिया। एक ओंकार सतगुर प्रसाद राग माला, राग एक संग पंच बरंगन, संग अलप है अठो नंदन। प्रथम राग भैरो वै करहे, पंच रागनी संग उचरहे। प्रथम भैरवे बिलावले, पुन आकी गावे है बंगले। पुन असलेखी की पई बारी, भैरो की पंचो नारी। पंचम हरख दिशाख सुनाव है, बंगाल मद माधव गावे है। ललत बिलावल गावही अपनी अपनी भांत, अष्ट पुत्र भैरव के गावे गायन पात्र।
ਦੁਦਿਆ ਮਾਲ ਕੌਸ਼ਕ ਆਲਾਪ ਹੈ ਸੰਗ ਰਾਗਣੀ ਪਾਂਚੋ ਥਾਪ ਹੈ ਗੋੜ ਕਰੀ ਅਰਦੇਵ ਗੰਧਾਰੀ ਗੰਧਾਰੀ ਸਿਹਤੇ ਉਚਾਰੀ ਧਨਾਸ਼ਰੀ ਪਾਂਚੋ ਗਾਏ ਮਾਲ ਰਾਗ ਕੌਸ਼ਕ ਸੰਗ ਲਾਈ ਮਾਰੂ ਮਸਤ ਅੰਗ ਮੇ ਮਾਰਾ ਪ੍ਰਭ ਚੰਡ ਕੌਸ਼ਕ ਉਬਾਰਾ ਖਉ ਖਟਿਓ ਪੌਰਾਨੰਦ ਗਾਏ ਅਸ਼ਟਮਾਲ ਕੌਸ਼ਕ ਸੰਗ ਲਾਏ ਪੁਨਿਆਓ ਹਿੰਡੋਲੈ ਪੰਚਨਾ ਸੰਗ ਅਸ਼ਟ ਸੁਤ ਉਠੈ ਤਾਨ ਕਲੋਲ ਗਾਇਨ ਤਾਰ ਮਿਲਾਵਹੀ ਤੇ ਲੰਗੀ ਦੇਵ ਕਰੀ ਆਈ ਬਸੰਤੀ ਸੰਧੂਰ ਸੁਹਾਈ ਸਰਸ ਹੀਰੀ ਲੈ ਭਰ ਜਾ ਸੰਗ ਲਾਈ ਪਾਂਚੋ ਹਰ ਜਾ ਸੁਰਮਾਨੰਦ ਭਾਸਕਰ ਆਏ ਚੰਦਰ ਬਿੰਬ ਮੰਗਲ ਸੁਹਾਏ ਸਰਸ ਬਾਣ ਵਾਹਿ ਵਿਨੋਦਾ ਗਾਵੈ ਸਰਸੋ ਬਸੰਤ ਕਮੋਦਾ ਅਸ਼ਟ ਪੁੱਤਰ ਮੈਂ ਕਹੇ ਸਵਾਰੀ ਪੁਨ ਆਈ ਦੀਪਕ ਕੀ ਬਾਰੀ ਕਸ਼ਿਲ ਦੀ ਪਟ ਮੰਜਰੀ ਟੋਡੀ ਕਹੀ ਅਲਾਪ ਕਾ ਮੋਦੀ ਗੁਜਰੀ ਸੰਗ ਦੀਪਕੇ ਥਾਪ ਕਾ ਲੰਕਾ ਕੁੰਤਲਿਓ ਰਾਮਾ ਕਮਲ ਕੁਸਮ ਚੰਪਕੇ ਨਾਮਾ ਗੌਰਵ ਕਾਂਦਰਾ ਕਲਿਆਣਾ ਅਸ਼ਟ ਪੁੱਤਰ ਦੀਪਕ ਕੇ ਜਾਨਾ ਸਭ ਮੇਲ ਸ਼੍ਰੀ ਰਾਗ ਮੈਂ ਗਾਵ ਹੈ ਪਾਂਚੋ ਸੰਗ ਬਰੰਗਨ ਲਾਭ ਹੈ ਬੈਰਾਰੀ ਕਰਨਾਟੀ ਧਰੀ ਗੌਰੀ ਗਾਵ ਹੈ ਆਸਾਵਰੀ ਤੈ ਪਾਸ਼ਾ ਸਿੰਧਵੀ ਆਲਾਪੀ ਸ਼੍ਰੀ ਰਾਸ ਪਾਂਚੋ ਥਾਪੀ ਸਾਲੂ ਸਾਰਗ ਸਾਗਰਾ ਔਰ ਗੁਣ ਗੰਭੀਰ ਅਸ਼ਟ ਪੁੱਤਰ ਸੇ ਰਾਗ ਕੇ ਕੁੰਡ ਕੁੰਭ ਵੀਰ ਅਸ਼ਟਮ ਮੇਘ ਰਾਗ ਵੈ ਗਾਵ ਹੈ ਪਾਂਚੋ ਸੰਗ ਬਰੰਗਣ ਲਾਵ ਹੈ ਸੋਰਠ ਗੋਡ ਮਲਾਰੀ ਧੁਨੀ ਪੁਨ ਗਾਵ ਹੈ ਆਸਾ ਗੁਣ ਗੁਨੀ ਉੱਚਾ ਸੋਰ ਸੂਹੋ ਪੁਨ ਕੀਨੀ ਮੇਘ ਰਾਕਸ ਪਾਂਚੋ ਚੀਨੀ ਬੈਰਾ ਧਾਰ ਗਜ ਧਰ ਕੇ ਦਾਰਾ ਜਬਲੀ ਧਰ ਨਟਿਓ ਜਲ ਧਾਰਾ ਪੁਨ ਗਾਵ ਹੈ ਸੰਕਰ ਸਿਆਮਾ ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ ਸਤਿਗੁਰ ਤਾਂ ਪਾਇਆ ਸਹਿਜ ਛੇਤੇ ਮਨ ਵਜਿਆ ਵਾਧਾਈਆ ਰਾਗ ਰਤਨ ਪਰਵਾਰ ਪਰਿਆ ਸ਼ਬਦ ਗਾਣ ਆਈਆ ਸ਼ਬਦੂ ਤਾਂ ਗਾਵ ਹੋ ਹਰੀ ਕੀ ਰਾ ਮਨ ਜਿਨੀ ਵਸਾਇਆ ਕਹਿ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ ਇਹ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ ਹਰ ਨਾਲ ਰਹੋ ਤੂੰ ਮਨ ਮੇਰੇ ਦੁੱਖ ਸਭ ਵਿਸਾਰਨ ਅੰਗੀਕਾਰ ਉਹ ਕਰੇ ਤੇਰਾ ਕਾਰਜ ਸਭ ਸਵਾਰਨਾ ਸਭਨਾ ਗੱਲਾਂ ਸਮਰੱਥ ਸੁਆਮੀ ਸੋ ਕਿਉਂ ਮਨੋ ਵਿਸਾਰੇ ਕਹਿ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ ਘਰ ਤਾਂ ਤੇਰਾ ਸਭ ਕਿਛ ਹੈ ਜਿਸ ਦੇਹ ਸੋ ਪਾਵੇ ਸਦਾ ਸਿਵਤ ਸਲਾਹ ਤੇਰੀ ਨਾਮ ਮਨ ਵਸਾਵੇ ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਕਨੇਰੇ ਕਹਿ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰਾ ਸਾਚਾ ਨਾਮ ਮੇਰਾ ਆਧਾਰੋ ਸਾਚ ਨਾਮ ਆਧਾਰ ਮੇਰਾ ਜਿਨ ਭੁੱਖਾ ਸਭ ਗਵਾਈਆ ਕਰਸਾਂ ਤੋਂ ਸੁਖ ਮਨ ਆਇ ਵਸਿਆ ਜਿਨ ਸ਼ਾਸਾ ਪੁਜਾਈਆ ਸਦਾ ਗੁਰਬਾਣ ਕੀਤਾ ਗੁਰੂ ਵਿਟਹੋ ਜਿਸ ਦੀਆਂ ਇਹ ਵਡਿਆਈਆ ਕਹਿ ਨਾਨਕ ਸੁਣੋ ਸੰਤੋ ਸਬਦ ਧਰੋ ਪਿਆਰੋ ਸਾਚਾ ਨਾਮ ਮੇਰਾ ਆਧਾਰੋ ਵਾਜੇ ਪੰਚ ਸ਼ਬਦ ਤਿਤ ਕਰਸ ਭਾਗੈ ਕਰਸ ਭਾਗੈ ਸ਼ਬਦ ਵਾਜੇ ਕਲਾ ਜਿਤ ਕਰ ਧਾਰੀਆ
ਪੰਜ ਦੂਤ ਦਵਾਸ ਕੀਤੇ ਕਾਲ ਕੰਟ ਕੁਮਾਰਿਆ ਦੁਰਕਰਮ ਪਾਇਆ ਤੁਧ ਜਿਨ ਕਹੋ ਸੇ ਨਾਮ ਹਰ ਕੈ ਲਾਗੇ ਕਹਿ ਨਾਨਕ ਤਹਿ ਸੁਖ ਹੋਆ ਤਿਤ ਕਰ ਅਨਹਦ ਵਾਜੇ ਅਨੰਦ ਸੁਣੋ ਵਡ ਭਾਗਿਓ ਸਗਲ ਮਨੋਰਥ ਪੂਰੇ ਪਾਰ ਬ੍ਰਹਮ ਪ੍ਰਭ ਪਾਇਆ ਉਤਰੇ ਸਗਲ ਵਿਸੂਰੇ ਦੁਖ ਰੋਗ ਸੰਤਾਪੇ ਕਰੇ ਸੁਣੇ ਸਜੇ ਬਾਣੀ ਸੰਤ ਸਾਜਨ ਭਏ ਸਰਸੇ ਪੂਰੇ ਗੁਰ ਤੇ ਜਾਣੀ ਸੁਣਦੇ ਪੁਣੀ ਤ ਕਹਤੇ ਪਵਿੱਤਰ ਸਤਿਗੁਰ ਰਿਆ ਭਰ ਪੂਰੇ ਬਿਣਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ ਸੁਣਦੇ ਪੁਣੀ ਤ ਕਹਤੇ ਪਵਿੱਤਰ ਸਤਿਗੁਰ ਰਿਆ ਭਰ ਪੂਰੇ ਬਿਣਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ ਬਲਜ ਵਾਹਿਗੁਰੂ ਇੱਕ ਓਅੰਕਾਰ ਵਾਹਿਗੁਰੂ ਜੀ ਕੀ ਫਤਿਹ ਵਾਰ ਸ਼੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਤੇ ਆਏ ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਈ ਸਹਾਏ ਅਰਜਨ ਹਰ ਗੋਬਿੰਦ ਨੋ ਸਿਮਰੋ ਸ਼੍ਰੀ ਹਰਿ ਰਾਏ ਸ਼੍ਰੀ ਹਰਿ ਕ੍ਰਿਸ਼ਨ ਤੇ ਆਈਐ ਜਿਸ ਡਿੱਠੈ ਸਭ ਦੁੱਖ ਜਾਏ ਤੇਗ ਬਹਾਦਰ ਸਿਮਰਿਆ ਘਰ ਨਉ ਨਿਧ ਆਵੈ ਧਾਏ ਸਭ ਥਾਈ ਹੋਏ ਸਹਾਇ ਦਸਵਾ ਪਾਤਸ਼ਾਹ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਇ ਦਸਾਂ ਪਾਤਸ਼ਾਹੀਆਂ ਦੀ ਜੋਤ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੇ ਪੰਜਾਂ ਪਿਆਰਿਆਂ ਚੌਹਾਂ ਸਾਹਿਬਜ਼ਾਦਿਆਂ ਚਾਲੀਆਂ ਮੁਕਤਿਆਂ ਹੱਠੀਆਂ ਜਪੀਆਂ ਤਪੀਆਂ ਜਿਨ੍ਹਾਂ ਨਾਮ ਜਪਿਆ ਵੰਡ ਛਕਿਆ ਦੇਗ ਚਲਾਈ ਤੇਗ ਵਾਹੀ ਦੇਖ ਕੇ ਅਣਡਿੱਠ ਕੀਤਾ ਤਿਨ੍ਹਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੇ ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ ਬੰਦ ਬੰਦ ਕਟਾਏ ਖੋਪਰੀਆਂ ਲੁਹਾਈਆਂ ਚਰਖੀਆਂ ਤੇ ਚੜੇ ਆਰਿਆਂ ਨਾਲ ਚਰਾਏ ਗਏ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਹਾਰਿਆ ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਹੀ ਤਿਨ੍ਹਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੇ ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੇ ਪ੍ਰਥਮ ਹੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਚਿਤ ਆਵੇ ਚਿਤ ਆਉਣ ਕਾ ਸਦਕਾ ਸਰਬ ਸੁਖ ਹੋਵੇ ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰਚਿਆ ਰਿਆਏ ਤਾਂ ਦੇਗ ਤੇਗ ਫਤਿਹ ਬਿਰਧ ਕੀ ਪੈਜ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਏ ਖਾਲਸੇ ਜੀ ਕੇ ਬੋਲ ਬਾਲੇ ਬੋਲੋ ਜੇ ਸਿੱਖਾਂ ਨੂੰ ਸਿੱਖੀ ਦਾਨ ਕੇਸ ਦਾਨ ਰਹਿਤ ਦਾਨ ਵਿਵੇਕ ਦਾਨ ਵਿਸਾਹ ਦਾਨ ਭਰੋਸਾ ਦਾਨ ਦਾਨਾ ਸਿਰਦਾਨ ਨਾਮ ਦਾਨ ਸ਼੍ਰੀ ਅੰਮ੍ਰਿਤਸਰ ਜੀ ਦੇ ਇਸ਼ਨਾਨ ਚੌਂਕੀਆਂ ਝੰਡੇ ਬੁੰਗੇ ਜੁਗੋ ਜੋਗਿਆ ਟਲ ਧਰਮ ਕਾ ਜੈਕਾਰ ਬੋਲੋ ਜੇ ਸਿੱਖਾਂ ਦਾ ਮਨ ਨੀਵਾਂ ਮਤ ਉੱਚੀ ਪਤ ਦਾ ਰਾਖਾ ਵਾਹਿਗੁਰੂ ਹੈ ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ ਦਾ ਤਾਰ ਜੀਓ
ਸ਼੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ ਜੀ, ਖੁੱਲ੍ਹੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੇ ਓਟ, ਸੱਚੇ ਪਿਤਾ ਵਾਹਿਗੁਰੂ, ਧੰਨ ਧੰਨ ਸਾਹਿਬ ਸਤਿਗੁਰੂ ਸ਼੍ਰੀ ਗੁਰੂ ਰਾਮਦਾਸ ਸਾਹਿਬ ਜੀਓ ਮਹਾਰਾਜ, ਧੰਨ ਧੰਨ ਮੇਰੀ ਪੀਰੀ ਦੇ ਮਾਲਕ ਸਤਿਗੁਰੂ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀਓ ਮਹਾਰਾਜ, ਧੰਨ ਧੰਨ ਸਾਹਿਬ ਸਤਿਗੁਰੂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ, ਆਪ ਜੀਆਂ ਦੇ ਚਰਨ ਕਮਲਾਂ ਵਿਖੇ ਅਰਦਾਸ ਬੇਨਤੀ ਜੋਦਰੀ ਹੈ ਸਤਿਗੁਰੂ ਸੱਚੇ ਪਾਤਸ਼ਾਹ ਜੀਓ, ਆਪ ਜੀਆਂ ਦੇ ਮਹਾਨ ਪਾਵਨ ਪਵਿੱਤਰ ਅਸਥਾਨ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ, ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਨਾਲ ਸੰਬੰਧਿਤ ਅਸਥਾਨ, ਸ਼ਹੀਦ ਬਾਬਾ ਗੁਰਬਖਸ਼ ਸਿੰਘ ਜੀ ਦੇ ਅਸਥਾਨ ਤੇ, ਧੰਨ ਧੰਨ ਸਤਿਗੁਰੂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ, ਆਪ ਜੀ ਦੇ ਚਰਨਾਂ ਦਾ ਓਟ ਆਸਰਾ ਲੈਂਦੇ ਹੋਏ ਸਨਮਾਨ ਯੋਗ ਸੰਤ ਬਾਬਾ ਸੇਵਾ ਸਿੰਘ ਜੀ ਖਡੂਰ ਸਾਹਿਬ ਵਾਲੇ ਸਮੂਹ ਸੰਗਤਾਂ ਦੇ ਸਹਿਯੋਗ ਸਦਕਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੀ ਦਰਬਾਰ ਸਾਹਿਬ ਜੀ ਦੇ ਸਹਿਯੋਗ ਨਾਲ ਪਾਤਸ਼ਾਹ ਜੀਓ ਆਪ ਜੀ ਦੇ ਚਰਨਾਂ ਦਾ ਓਟ ਆਸਰਾ ਲੈਂਦੇ ਹੋਏ ਪਰਸੋਂ ਰਾਜ ਰੋਜ਼ ਤੋਂ ਧੁਰਕੀ ਬਾਣੀ ਦੇ ਜਾਪ ਸ਼੍ਰੀ ਅਖੰਡ ਪਾਠ ਸਾਹਿਬ ਆਰੰਭ ਕਰਵਾਏ ਸਨ, ਪਾਵਨ ਗੁਰਬਾਣੀ ਦੇ ਸੰਪੂਰਨ ਭੋਗ ਪਏ ਸਤਿਗੁਰੂ ਸੱਚੇ ਪਾਤਸ਼ਾਹ ਜੀਓ, ਪੰਜ ਪਿਆਲੇ ਪੰਜ ਪੀਰ, ਛੱਠਮ ਪੀਰ ਬੈਠਾ ਗੁਰ ਭਾਰੀ, ਅਰਜਨ ਕਾਇਆ ਪਲਟ ਕੇ ਮੂਰਤ ਹਰ ਗੋਬਿੰਦ ਸਵਾਰੀ, ਚੱਲੀ ਪੀੜੀ ਸੋਢੀਆਂ ਰੂਪ ਦਿਖਾਵਣ ਵਾਰੋ ਵਾਰੀ, ਨਲ ਭੰਜਨ ਗੁਰ ਸੂਰਮਾ ਵੱਡ ਜੋਧਾ ਬਹੁ ਪਰ ਉਪਕਾਰੀ, 401 ਸਾਲ ਪਹਿਲਾਂ ਸਤਿਗੁਰੂ ਸੱਚੇ ਪਾਤਸ਼ਾਹ ਜੀਓ ਛੇਵੇਂ ਪਾਤਸ਼ਾਹ ਮੇਰੀ ਪੀਰੀ ਦੇ ਮਾਲਕ ਸਾਹਿਬ ਸਤਿਗੁਰੂ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੂੰ ਮੁਗਲੀਆ ਹਕੂਮਤ ਵੱਲੋਂ ਗਵਾਲੀਅਰ ਦੇ ਕਿਲ੍ਹੇ ਵਿਖੇ ਬੰਦ ਕੀਤਾ ਗਿਆ, ਸਤਿਗੁਰੂ ਸੱਚੇ ਪਾਤਸ਼ਾਹ ਜੀਓ ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ, ਦੀਦ ਨੇ ਦੀਦਾਰ ਸਾਹਿਬ ਕਛ ਨਹੀਂ ਇਸ ਕਾ ਮੋਲ, ਪਾਕ ਪਰਵਦਗਾਰ ਤੂੰ ਖੁਦ ਖਸਮ ਵੱਡਾ ਅਤੋਲ ਦੇ ਮਹਾਵਾਕਾ ਅਨੁਸਾਰ, ਆਪ ਜੀ ਦੇ ਦਰ ਘਰ ਦੇ ਸੇਵਾਦਾਰ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ, ਆਪ ਜੀ ਦੀਆਂ ਪਿਆਰੀਆਂ ਸੰਗਤਾਂ ਸਮੇਤ ਦਰਸ਼ਨਾਂ ਦੀ ਅਭਿਲਾਖਾ ਲਈ ਪਾਤਸ਼ਾਹ ਜੀ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਜੀ ਤੋਂ ਸ਼ਬਦ ਚੌਂਕੀ ਦੇ ਰੂਪ ਵਿੱਚ ਗਵਾਲੀਅਰ ਦੇ ਕਿਲ੍ਹੇ ਨੂੰ ਰਵਾਨਾ ਹੋਈਆਂ, ਚਰਨ ਸ਼ਰਨ ਗੁਰ ਏਕ ਪੈੜਾ ਜਾਏ ਚੱਲ, ਸਤਿਗੁਰੂ ਕੋਟ ਪੈਂਡਾ ਆਗੇ ਹੋਏ ਲੇਤ ਹੈ ਦੇ ਮਹਾਵਾਕਾ ਅਨੁਸਾਰ, ਉਸੇ ਮਰਿਆਦਾ ਨੂੰ ਮੁੱਖ ਰੱਖਦਿਆਂ ਸਮੂਹ ਸੰਗਤਾਂ ਵੱਲੋਂ ਮਹਾਂਪੁਰਖਾਂ ਵੱਲੋਂ ਅੱਜ ਦੇ ਤੁਰਕੀ ਬਾਣੀ ਦੇ ਜਾਪ ਕਰਵਾਏ ਗਏ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨੀ, ਗੁਰਬਾਣੀ ਦਾ ਭਾਵ ਸਮੂਹ ਸੰਗਤ ਦੇ ਹਿਰਦਿਆਂ ਤੇ ਵਸਾਉਣਾ, ਸਭ ਨੂੰ ਆਪਣੇ ਦਰੋਂ ਘਰੋਂ ਸਿੱਖੀ ਸਿੱਧਕ ਭਰੋਸਾ ਨਾਮ ਦਾਨ ਬਖਸ਼ਣਾ, ਸ਼ੁਭ ਭਾਵਨਾਵਾਂ ਗੁਰਮਤ ਅਨੁਸਾਰ ਪੂਰੀਆਂ ਕਰਨੀਆਂ, ਹਰ ਪ੍ਰਕਾਰ ਸਹਾਇਤਾ ਕਰਨੀ ਸਤਿਗੁਰੂ ਸੱਚੇ ਪਾਤਸ਼ਾਹ ਜੀਓ, ਮਹਾਂਪੁਰਖਾਂ ਵੱਲੋਂ ਆਪ ਜੀਆਂ ਨੂੰ ਸੁੰਦਰ ਪਛਾਕੇ ਹਾਜ਼ਰ ਕੀਤੇ ਆਪ ਅੰਗੀਕਾਰ ਕਰਨੇ, ਇੱਜ਼ਤ ਪੱਤ ਰੱਖਣੀ ਆਪ ਜੀ ਦੇ ਹਜ਼ੂਰ, ਕੜਾਹ ਪ੍ਰਸ਼ਾਦ ਦੀ ਦੇਗ ਹਾਜ਼ਰ ਹੈ ਦਰ ਪ੍ਰਵਾਨ ਹੋਵੇ, ਪ੍ਰਵਾਨ ਹੋਇਆ ਪ੍ਰਸ਼ਾਦ ਸੰਗਤ ਵਿੱਚ ਵਰਤਾਉਣ ਦੀ ਆਗਿਆ ਬਖਸ਼ੋ, ਕਰੋ ਕਿਰਪਾ ਪਾਵਨ ਪਵਿੱਤਰ ਮੁੱਖ ਵਾਕ ਬਖਸ਼ੋ ਤੇ ਸੰਗਤਾਂ ਨੂੰ ਕਿਰਤਾਰਥ ਕਰੋ ਜੀ ਆਪ ਜੀ ਦੇ ਹਜ਼ੂਰ, ਸ਼੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਜੀ ਕੀ ਅਰਦਾਸ।
आनंद साहेब शे पौड़िया जी की अरदास अखरवादा घाटा भुल चुक मुआफ करने सरबत दे कारज रास करने से ही प्यारे मेला जिन्ना मिलिया तेरा नाम चित आवे नानक नाम चढ़दी कला तेरे भाणे सरबत दा भला वाहिगुरू जी का खालसा वाहिगुरू जी की फतेह दोहराया गया पही अकाल की तब चलायो पंथ सब सिखण को हुक्म है गुरु मान्यो ग्रंथ गुरु ग्रंथ जी मान्यो प्रगट गुरा की दे जे प्रभ को मिल बो चाहे खोज शब्द मेले राज करेगा खालसा आके रहे ना कोई खुआर हुए सब मिलेंगे बचे शरण जो होए राज करेगा खालसा आके रहे ना कोई खुआर हुए सब मिलेंगे बचे शरण जो होए बोले सनिहाल वाहिगुरु जी का खालसा वाहिगुरु जी की फतेह सज्जन सच्चा पातशाह सिर शाह जिस पास बैठिया सोहिया सबना गावे साहो सतनाम श्री वाहे गुरु साहिब जी हर हर चरण हृदय उर तारे सिमर स्वामी सतगुर अपना कार्य सफल हमारे हर हर चरण हृदय उर तारे सिमर स्वामी सतगुर अपना कार्य सफल हमारे विचारे गुण गावत अतुल सुख पाया ठाकुर अगम अपारे जो जन पार ब्रह्म अपने कीने तिनका बहोर कछ न विचारे नाम रतन सुन जप जप जीवा हर नानक कंठ मजारे जो जन पार ब्रह्म अपने कीने तिनका बहोर कछ न विचारे नाम रतन सुन जप जप जीवा हर नानक कंठ
कंठ मजार वाहे गुरु जी का खालसा वाहे गुरु जी की फतेह। सत्कारयोग सिंह साहिब ज्ञानी मलकीत सिंह जी ते सत्कारयोग सरदार जसपाल सिंह जी पीए सिंह साहिब ज्ञानी हरप्रीत सिंह जी सत्कारयोग मैनेजर सरदार सुलखण सिंह जी पंघाली इन्हां सारिआं नूं बेनती है कि बाबा जी नूं सिर पाओ देण उपरंत कड़ा प्रसादी देग वरताई जाएगी ते उस तो उपरंत श्री अकाल तख्त साहिब जी विखे अरदास बेनती हो करके चौंकी साहिब दी रवानगी की जाएगी। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਤੇਜ ਬਾਣਿਆਂ ਦੇ ਮਾਣ ਨਿਤਾਣਿਆਂ ਦੇ ਤਾਣ ਦਿਉਟਿਆਂ ਦੀ ਓੜ ਸੱਚੇ ਪਿਤਾ ਵਾਹਿਗੁਰੂ ਧੰਨ ਧੰਨ ਮੇਰੀ ਪੀੜ੍ਹੀ ਦੇ ਮਾਲਕ ਬੰਦੀ ਛੋਟ ਸਤਿਗੁਰੂ ਸਾਹਿਬ ਸ਼੍ਰੀ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਆਪ ਜੀਆਂ ਦੇ ਚਰਨ ਕਮਲਾਂ ਵਿੱਚ ਅਰਦਾਸ ਬੇਨਤੀ ਜੋਤੀ ਹੈ ਪਾਤਸ਼ਾਹ ਜੀਓ ਆਪ ਜੀਆਂ ਦੇ ਪਾਵਨ ਪਵਿੱਤਰ ਅਸਥਾਨ ਗੁਰਦੁਆਰਾ ਕਿਲ੍ਹਾ ਗਵਾਲੀਅਰ ਦੇ ਦਰਸ਼ਨ ਦੀਦਾਰ ਕਰ ਰਹੇ ਸਤਿਗੁਰੂ ਸੱਚੇ ਪਾਤਸ਼ਾਹ ਜੀਓ ਧੰਨ ਧੰਨ ਸਤਿਗੁਰੂ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀਓ ਆਪ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਅਰਦਾਸ ਬੇਨਤੀ ਚੌਧਰੀ ਹੈ ਕਾਲ ਸੇਵਾ ਖਡੂਰ ਸਾਹਿਬ ਵਾਲੇ ਮਹਾਂਪੁਰਖਾਂ ਵੱਲੋਂ ਬਾਬਾ ਸੇਵਾ ਸਿੰਘ ਅਤੇ ਸਮੂਹ ਸਿੱਖ ਸੰਗਤਾਂ ਦੇ ਸਹਿਯੋਗ ਸੰਗਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੀ ਦਰਬਾਰ ਸਾਹਿਬ ਦੇ ਸਹਿਯੋਗ ਨਾਲ ਪਾਤਸ਼ਾਹ ਜੀਓ ਆਪ ਜੀਆਂ ਦੇ ਮਹਾਨ ਪਾਵਨ ਪਵਿੱਤਰ ਅਸਥਾਨ ਸ਼੍ਰੀ ਅਕਾਲ ਤਖਤ ਸਾਹਿਬ ਜੀ ਤੋਂ ਸ਼ਬਦ ਚੌਂਕੀ ਰਵਾਨਾ ਹੋ ਰਹੀ ਹੈ। ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨੀ ਸ਼੍ਰੀ ਅਕਾਲ ਤਖਤ ਸਾਹਿਬ ਜੀ ਤੋਂ ਆਰੰਭ ਹੋ ਕੇ ਸੰਪੂਰਨਤਾ ਬੰਦੀ ਛੋੜ ਦਾਤਾ ਸਤਿਗੁਰੂ ਸ਼੍ਰੀ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਆਪ ਜੀਆਂ ਦੇ ਮਹਾਨ ਪਾਵਨ ਪਵਿੱਤਰ ਅਸਥਾਨ ਗੁਰਦੁਆਰਾ ਕਿਲ੍ਹਾ ਗਵਾਲੀਅਰ ਸਾਹਿਬ ਵਿਖੇ ਪਾਤਸ਼ਾਹ ਜੀਓ ਸੰਪੂਰਨਤਾ ਹੋਵੇਗੀ। ਰਸਤੇ ਵਿੱਚ ਅੰਗ ਸੰਗ ਸਹਾਇਤਾ ਕਰਨੀ ਸੰਗਤਾਂ ਦੇ ਸੀਸ 'ਤੇ ਰਹਿਮ ਭਰਿਆ ਹੱਥ ਰੱਖ ਕੇ ਗੁਰੂ ਗੁਰੂ ਕਰਦੇ ਹਾਂ ਪਾਤਸ਼ਾਹ ਜੀ ਬਾਣੀ ਪੜ੍ਹਨ ਦੀ ਸੁੰਦਰਤਾ ਬਖਸ਼ਿਸ਼ ਕਰਨੀ ਸਮੂਹ ਸੰਗਤ ਦੇ ਸੀਸ 'ਤੇ ਰਹਿਮ ਭਰਿਆ ਹੱਥ ਰੱਖਣਾ ਆਪਣੇ ਦਰੋਂ ਘਰੋਂ ਸਿੱਧੀ ਸਿੱਧ ਭਰੋਸਾ ਨਾਮਦਾਰ ਰੱਖਣਾ ਸਮੁੱਚੇ ਕਾਰਜ ਨਿਰਵਿਘਨਤਾ ਸਹਿਤ ਸੰਪੂਰਨ ਕਰਵਾਉਣੇ ਪਾਤਸ਼ਾਹ ਜੀ ਅੰਗ ਸੰਗ ਸਹਾਈ ਹੋਣਾ ਚਰਨ ਸ਼ਰਨ ਗੁਰੇ ਪੈੜਾ ਜਾਏ ਚੱਲ ਸਤਿਗੁਰੂ ਕੋਟ ਪੈੜਾ ਅੱਗੇ ਹੋਏ ਲੇਤ ਵਾਲੀਆਂ ਬਖਸ਼ਿਸ਼ਾਂ ਕਰਨੀਆਂ ਆਪ ਜੀ ਕਰੋ ਕਿਰਪਾ ਪਾਤਸ਼ਾਹ ਜੀਓ ਮਾਨ ਸਨਮਾਨ ਕਰਨ ਲਈ ਪਾਤਸ਼ਾਹ ਅਧਿਕਾਰੀਆਂ ਦੇ ਅਗੂਜ ਦੇ ਵਿੱਚ ਸ਼ਬਦ ਚੌਂਕੀ ਰਵਾਨਾ ਕਰਨ ਦੀ ਆਗਿਆ ਬਖਸ਼ੋ ਸਹੀ ਪਿਆਰੇ ਮੇਲ ਜੀ ਦਾ ਬਣਿਆ ਤੇਰਾ ਨਾਮ ਚਰਪਾਵੇ ਨਾਨਕ ਨਾਮ ਵਾਹਿਗੁਰੂ ਜੀ ਕਾ ਖਾਲਸਾ ਹੋਈ ਹੈ ਸ਼ਬਦ ਚੌਂਕੀ ਦੀ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਅਰਦਾਸ ਕਰਕੇ ਸ਼ਬਦ ਚੌਂਕੀ ਜੋ ਬਾਬਾ ਬੁੱਢਾ ਜੀ ਇਸ ਸਥਾਨ ਤੋਂ ਗਵਾਲੀਅਰ ਤੱਕ ਲੈ ਕੇ ਜਾਂਦੇ ਸਨ ਜਦੋਂ ਸਤਿਗੁਰ ਸੱਚੇ ਪਾਤਸ਼ਾਹ ਗਵਾਲੀਅਰ ਦੇ ਕਿਲ੍ਹੇ ਵਿਖੇ ਸਨ
ਸੋ ਉਸ ਪਰੰਪਰਾ ਨੂੰ 400 ਸਾਲਾਂ ਦਿਹਾੜੇ ਮੌਕੇ ਮੁੜ ਜ਼ਿਕਰ ਕੀਤਾ ਗਿਆ ਸੀ। ਸੋ ਅੱਜ 401ਵਾਂ ਇਹ ਜੋ ਦਾਤਾ ਬੰਦੀ ਛੋੜ ਦਿਵਸ ਉਸ ਨੂੰ ਸਮਰਪਿਤ ਇਹ ਸ਼ਬਦ ਚੌਂਕੀ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਰਵਾਨਾ ਹੋ ਰਹੀ ਹੈ। ਆਪ ਜੀ ਇਸ ਵੇਲੇ ਦਰਸ਼ਨ ਕਰ ਰਹੇ ਹੋ ਕਾਰ ਸੇਵਾ ਖਡੂਰ ਸਾਹਿਬ ਵੱਲੋਂ ਇਹ ਸ਼ਬਦ ਚੌਂਕੀ ਆਰੰਭ ਹੋ ਰਹੀ ਹੈ। ਸ਼੍ਰੀ ਅਕਾਲ ਤਖਤ ਸਾਹਿਬ ਤੋਂ ਬੜੀ ਵੱਡੀ ਗਿਣਤੀ ਵਿੱਚ ਸੰਗਤਾਂ, ਨੌਜਵਾਨ, ਬਜ਼ੁਰਗ, ਮਾਈ, ਭਾਈ ਸਾਹਿਬ ਸ਼ਾਮਿਲ ਨੇ। ਸਤਨਾਮ ਵਾਹਿਗੁਰੂ ਦਾ ਜਾਪ ਕਰਦੇ ਹੋਏ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਰਵਾਨਾ ਹੋ ਰਹੇ ਨੇ। ਸੋ ਇਹ ਇਤਿਹਾਸ ਨੂੰ ਮੁੜ ਸੁਰਜੀਤ ਕੀਤਾ ਗਿਆ ਕਾਰ ਸੇਵਾ ਖਡੂਰ ਸਾਹਿਬ ਵੱਲੋਂ। ਬਾਬਾ ਸੇਵਾ ਸਿੰਘ ਜੀ ਕਾਰ ਸੇਵਾ ਖਡੂਰ ਸਾਹਿਬ ਵਾਲਿਆਂ ਦੀ ਪ੍ਰੇਰਨਾ ਦੇ ਨਾਲ ਇਹ ਕਾਰਜ ਜਿਹੜੇ ਨੇ ਉਹ ਹੋ ਰਹੇ ਨੇ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਨਿਸ਼ਾਨ ਸਾਹਿਬ ਵਾਲੇ ਅੱਗੇ ਕਰ ਲਓ ਬਾਬਾ ਜੀ। ਦਾਸ ਬੰਦਨਾ ਕਰਦੇ ਜੀ, ਜੋੜੇ ਹੱਥ ਚਰਨੀ ਸੀ ਸਨਵਾ ਕੇ, ਡੰਡੋਤ ਬੰਧਨ ਅਨਕ ਬਾਰ, ਡੰਡੋਤ ਬੰਧਨ ਅਨਕ ਬਾਰ, ਸਰਬ ਕਲਾ ਸੁਮਰਥ ਜੋੜ ਹੱਥ ਚਰਨੀ ਸੀ ਸਨਵਾਗੇ, ਦਾਸ ਬੰਦਨਾ ਕਰਦੇ ਜੀ, ਜੋੜ ਹੱਥ ਚਰਨੀ ਸੀ ਸਨਵਾ ਕੇ, ਦਾਸ ਬੰਦਨਾ ਕਰਦੇ ਜੀ, ਜੋੜ ਹੱਥ ਚਰਨੀ
ਨਾਨਕ ਦੇ ਕਰ ਹੱਥ ਜੋੜੀ ਹੱਥ ਚਰਨੀ ਸੀ ਸਨਵਾ ਕੇ ਦਾਸ ਬੰਦੇ ਨਾ ਕਰ ਦੇ ਜੀ ਜੋੜੀ ਹੱਥ ਚਰਨੀ ਸੀ ਸਨਵਾ ਕੇ ਬੰਦੇ ਕੋ ਜਾ दीन दर्द दुख पंजना कट कट नाचिया नाथ जोड़ी हाथ चरनी सी सनवा के दास बंदे ना कर दे जी जोड़ी हाथ चरनी सी सनवा के सरन तुहारी आयो सरन तुहारी आयो सरन तुहारी आयो सरन तुहारी आयो नानक के प्रभु साथ जोड़ी हाथ चरनी सी सनवा के दास बंदे ना कर दे जी जोड़ी हाथ चरनी दास बंदी ना कर दे जी जोड़ी हाथ चरनी सी सनवा के एक दो लगे बड़े बोलते हैं एक लगे नानक की प्रभु बेनती नानक की प्रभु बेनती अपनी भगती लाए जोड़ी हाथ चरनी सी सनवा के अंदर पोगिया तो पोगे अंदर पोगिया अंदर पोगिया तो पोगे अंदर पोगिया अंदर पोगिया तो पोगे अंदर पैदल शब्द की यात्रा श्री अकाल तख्त साहब को आरंभ हो के गुरुद्वारा किला ग्वालियर मच पे आल जियो वाहिग स्वर्ग मच पे आल स्वर्ग मच पे आल
ज्यो वाहेगुरु स्वर्ग माछ पयाल ज्यो माछ पयाल ज्यो वाहेगुरु स्वर्ग माछ पयाल हो वारी हो वार ने वाहेगुरु हो वारी हो वार ने हरी हो वार ने वाहेगुरु हो वारी हो संसारे हो पाए वाहेगुरु तुद संसारे हो पाए संसारे हो पाए वाहेगुरु तुद संसारे हो तुद संसारे हो पाए वाहेगुरु तुद संसारे हो पाए सिर तंदे लाए वाहेगुरु सिर सिर तंदे सिर तंदे लाए वाहेगुरु सिर सिर तंदे लाए सिर तंदे लाए वाहेगुरु सिर सिर तंदे लाए तंदे लाए वाहेगुरु सिर सिर तंदे लाए के किता अपना वाहेगुरु वेके किता अपना किता अपना वाहेगुरु वेख किता वेके किता अपना वाहेगुरु वेख किता अपना किता अपना वाहेगुरु वेख किता कुदरत पासा टल जो कर कुदरत पासा कर कुदरत पासा टल जो कर कुदरत पासा टल कर कुदरत पासा टल जो कर कुदरत पासा कर कुदरत पासा टल जो कर कुदरत पासा टल हो वारी हो वार ने वाहेगुरु हो वारी हो वार ने हरी हो वार ने वाहेगुरु हो वारी हो वार कुर्बान तेरे नावन कुर्बान तेरे कुर्बान तेरे नावन कुर्बान तेरे नावन कुर्बान तेरे नावन कुर्बान तेरे नावन डबले रखो दूर जाना नावन कुर्बान तेरे नावन प्रगट पहारे जापदा वाहेगुरु प्रगट पहारे पहारे जापदा वाहेगुरु प्रगट पहारे जापदा प्रगट पहारे जापदा वाहेगुरु प्रगट पहारे जापदा पहारे जापदा वाहेगुरु प्रगट पहारे जापदा सब नावे नो पर तापदा सब नावे नो पर न पर ताप सब नावे नो पर ताप सब नावे नो पर ताप सब नावे नो पर ताप नावे नो पर ताप सब नावे नो पर सतगुर बाजना पाए वाहेगुरु सतगुर बाजना पाए रे बाजना पाए वाहेगुरु सतगुर बाजना पाए सतगुर बाजना पाए वाहेगुरु सतगुर बाजना पाए रे बाजना पाए वाहेगुरु सतगुर बाजना पाए सब मोहि माया
ਨਾਲ ਸਭ ਮੋਹੀ ਸਭ ਮੋਹੀ ਮਾਇਆ ਜਾਲ ਸਭ ਮੋਹੀ ਮਾਇਆ ਜਾਲ ਸਭ ਮੋਹੀ ਮਾਇਆ ਜਾਲ ਜਾਂ ਸਭ ਮੋਹੀ ਮਾਇਆ ਸਭ ਮੋਹੀ ਮਾਇਆ ਜਾਲ ਸਭ ਮੋਹੀ ਮਾਇਆ ਜਾਲ ਵਾਰੀ ਹੋ ਵਾਰ ਨੇ ਵਾਹਿਗੁਰੂ ਹੋ ਵਾਰੀ ਹੋ ਵਾਰ ਵਾਰੀ ਹੋ ਵਾਰ ਨੇ ਵਾਹਿਗੁਰੂ ਹੋ ਵਾਰੀ ਹੋ ਵਾਰੀ ਹੋ ਵਾਰ ਨੇ ਵਾਹਿਗੁਰੂ ਹੋ ਵਾਰੀ ਹੋ ਵਾਰ ਕੁਰਬਾਨ ਤੇਰੇ ਨਾਵ ਨੂੰ ਕੁਰਬਾਨ ਤੇਰੇ ਕੁਰਬਾਨ ਤੇਰੇ ਨਾਵ ਕੁਰਬਾਨ ਤੇਰੇ ਨਾਵ ਕੁਰਬਾਨ ਤੇਰੇ ਨਾਵ ਨੂੰ ਕੁਰਬਾਨ ਤੇਰੇ ਕੁਰਬਾਨ ਤੇਰੇ ਨਾਵ ਕੁਰਬਾਨ ਤੇਰੇ ਨਾਵ ਸਤਿਗੁਰ ਕੋ ਬਲ ਜਾਈਏ ਵਾਹਿਗੁਰੂ ਸਤਿਗੁਰ ਕੋ ਬਲ ਜਾਈਏ ਕੋ ਬਲ ਜਾਈਆ ਵਾਹਿਗੁਰੂ ਸਤਿਗੁਰ ਕੋ ਬਲ ਜਾਈ ਸਤਿਗੁਰ ਕੋ ਬਲ ਜਾਈਏ ਵਾਹਿਗੁਰੂ ਸਤਿਗੁਰ ਕੋ ਬਲ ਜਾਈਗੁਰ ਕੋ ਬਲ ਜਾਈਆ ਵਾਹਿਗੁਰੂ ਸਤਿਗੁਰ ਕੋ ਬਲ ਜਾਈ ਜਿਤ ਮਿਲਿਆ ਪਰਮ ਗਤ ਪਾਈਏ ਜਿਤ ਮਿਲਿਆ ਪਰਮ ਗਤ ਜਿਤ ਮਿਲਿਆ ਪਰਮ ਗਤ ਪਰਮ ਗਤ ਪਾਈਆ ਜਿਤ ਮਿਲਿਆ ਪਰਮ ਗਤ ਪਾਈ ਸੁਰ ਨਾਰ ਮੁਨ ਜਨ ਲੋਚ ਦੇ ਵਾਹਿਗੁਰ ਸੁਰ ਨਾਰ ਮੁਨ ਜਨ ਸੁਰ ਨਾਰ ਮੁਨ ਜਨ ਲੋਚ ਦੇ ਵਾਹਿਗੁਰੂ ਸੁਰ ਨਾਰ ਮੁਨ ਜਨ ਲੋਚ ਸੁਰ ਨਾਰ ਮੁਨ ਜਨ ਲੋਚ ਦੇ ਵਾਹਿਗੁਰੂ ਸੁਰ ਨਾਰ ਮੁਨ ਜਨ ਸੁਰ ਨਾਰ ਮੁਨ ਜਨ ਲੋਚ ਦੇ ਵਾਹਿਗੁਰੂ ਸੁਰ ਨਾਰ ਮੁਨ ਜਨ ਲੋਚ ਸੋ ਸਤਿਗੁਰ ਦੀਆ ਬੋਝਾਏ ਸੋ ਸਤਿਗੁਰ ਦੀਆ ਬੋਝਾਏ ਸਤਿਗੁਰ ਦੀਆ ਬੋਝਾਏ ਜਿਓ ਸੋ ਸਤਿਗੁਰ ਦੀਆ ਬੋਝਾਏ ਸੋ ਸਤਿਗੁਰ ਦੀਆ ਬੋਝਾਏ ਸੋ ਸਤਿਗੁਰ ਦੀਆ ਬੋਝਾਏ ਸਤਿਗੁਰ ਦੀਆ ਬੋਝਾਏ ਸੋ ਸਤਿਗੁਰ ਦੀਆ ਬੋਝਾਏ ਹੋ ਵਾਰੀ ਹੋ ਵਾਰ ਨੇ ਵਾਹਿਗੁਰੂ ਹੋ ਵਾਰੀ ਹੋ ਹਵਾਰੇ ਹਵਾਰੇ ਕੁਰਬਾਨ ਤੇਰੇ ਨਾਵ ਨੂੰ ਕੁਰਬਾਨ ਤੇਰੇ ਕੁਰਬਾਨ ਤੇਰੇ ਨਾਵ ਕੁਰਬਾਨ ਤੇਰੇ ਨਾਵ ਸਤ ਸੰਗਤ ਕੈਸੇ ਜਾਣੀਏ ਸਤ ਸੰਗਤ ਕੈਸੇ ਜਾਣੀਏ ਸਤ ਸੰਗਤ ਕੈਸੇ ਜਾਣੀਏ ਸਤ ਸੰਗਤ ਕੈਸੇ ਜਾਣੀ ਸਤ ਸੰਗਤ ਕੈਸੇ ਜਾਣੀਏ ਸਤ ਸੰਗਤ ਕੈਸੇ ਜਾਣੀ ਸੰਗਤ ਕੈਸੇ ਜਾਣੀਏ ਸਤ ਸੰਗਤ ਕੈਸੇ ਜਾਣੀ ਜਿੱਥੇ ਇੱਕੋ ਨਾਮ ਵਖਾਣੀਏ ਜਿੱਥੇ ਇੱਕੋ ਨਾਮ ਵਖਾਣੀਏ ਨਾਮ ਵਖਾਣੀਆ ਜਿੱਥਾ ਇੱਕ ਨਾਮ ਵਖਾਣੀਆ ਇੱਕ ਨਾਮ ਵਖਾਣੀਏ ਜਿੱਥਾ ਇੱਕ ਨਾਮ ਵ ਜਿੱਥਾ ਇੱਕ ਨਾਮ ਵਖਾਣੀਆ ਜਿੱਥਾ ਇੱਕ ਨਾਮ ਵਖਾਣੀ ਇੱਕ ਨਾਮ ਹੋ
ਹੁਕਮ ਹੈ ਵਾਹਿਗੁਰੂ ਏਕੋ ਨਾਮ ਹੁਕਮ ਹੈ ਵਾਹਿਗੁਰੂ ਏਕੋ ਨਾਮ ਹੁਕਮ ਏਕੋ ਨਾਮ ਹੁਕਮ ਹੈ ਵਾਹਿਗੁਰੂ ਏਕੋ ਨਾਮ ਹੁਕਮ ਹੈ ਵਾਹਿਗੁਰੂ ਏਕੋ ਨਾਮ ਹੁਕਮ ਨਾਨਕ ਸਤਿਗੁਰ ਦੀਆ ਬੋਝਾਏ ਜੋ ਨਾਨਕ ਸਤਿਗੁਰ ਦੀਆ ਬੋਝਾਏ ਨਾਨਕ ਸਤਿਗੁਰ ਦੀਆ ਬੋਝਾਏ ਜੋ ਨਾਨਕ ਸਤਿਗੁਰ ਦੀਆ ਬੋਝਾਏ ਵਾਰੀ ਹਾਂ ਵਾਰ ਨੇ ਵਾਹਿਗੁਰੂ ਹਾਂ ਵਾਰੀ ਹਾਂ ਵਾਰ ਨੇ ਕੁਰਬਾਨ ਤੇਰੇ ਨਾਮ ਨੂੰ ਕੁਰਬਾਨ ਤੇਰੇ ਨਾਮ ਨੂੰ ਕੁਰਬਾਨ ਤੇਰੇ ਇਹੋ ਜਗਤ ਪਰਮ ਭੋਲਾਇਆ ਇਹੋ ਜਗਤ ਪਰਮ ਭੋਲਾਇਆ ਪਰਮ ਵਾਹਿਗੁਰੂ ਸਤਿਗੁਰ ਮਿਲਿਆ ਜਾਣੀਐ ਵਾਹਿਗੁਰੂ ਸਤਿਗੁਰ ਮਿਲਿਆ ਜਾਣੀਐ ਜਿੱਤ ਮਿਲਿਆ ਨਾਮ ਬਖਾਣੀਐ ਜਿੱਤ ਮਿਲਿਆ ਨਾਮ ਬਖਾਣੀਐ ਜਿੱਤ ਮਿਲਿਆ ਸਤਿਗੁਰ ਬਾਜ ਨਾ ਪਾਏ ਵਾਹਿਗੁਰੂ ਸਤਿਗੁਰ ਬਾਜ ਨਾ ਪਾਏ ਬਾਜ ਨਾ ਪਾਏ ਵਾਹਿਗੁਰੂ ਸਤਿਗੁਰ ਬਾਜ ਨਾ ਪਾਏ ਸਭ ਥੱਕੇ ਕਰਮ ਕਮਾਏ ਜੋ ਸਭ ਥੱਕੀ ਕਰਮ ਕਮਾਏ ਵਾਰੀ ਹਾਂ ਵਾਰ ਨੇ ਵਾਹਿਗੁਰੂ ਹਾਂ ਵਾਰੀ ਹਾਂ ਪੁੱਲਾ ਮਾਰ ਕੇ ਪਾਇਆ ਜਿਨ ਬ੍ਰਹਮ ਪੁੱਲਾ ਮਾਰ ਕੇ ਪਾਇਆ ਜੇ ਆਪਣੀ ਵਾਹਿਗੁਰੂ ਨਦਰ ਕਰੇ ਜੇ ਆਪਣੀ ਆਪੇ ਲਹਿਰ ਲਾਏ ਜਿਉ ਵਾਹਿਗੁਰੂ ਆਪੇ ਲਹਿਰ ਲਾਏ ਜਿਉ ਵਾਰੀ ਹਾਂ ਵਾਰ ਨੇ ਵਾਹਿਗੁਰੂ ਹਾਂ ਵਾਰੀ ਹਾਂ ਵਾਰ ਨੇ ਕੁਰਬਾਨ ਤੇਰੇ ਨਾਮ ਨੂੰ ਕੁਰਬਾਨ ਤੇਰੇ ਨਾਮ ਨੂੰ ਸਭਨਾ ਮਾਹੇ ਸਮਾਏ ਤੋ ਸਭਨਾ ਮਾਹੇ ਸਮਾਏ ਤਿੰਨ ਕਰਤੇ ਆਪ ਲੋਕਾਏ ਤਿੰਨ ਕਰਤੇ ਆਪ ਲੋਕਾਇਆ ਨਾਨਕ ਗੁਰਮੁਖ ਪ੍ਰਗਟ ਹੋਏ ਨਾਨਕ ਗੁਰਮੁਖ ਪ੍ਰਗਟ ਹੋਏ ਆ
जोते तेरी करे तारे जाको जोते तेरी करे तारे जू पिंड दे साजेया वाहिगुरु जियो पिंड दे साजेया वाहिगुरु जियो पिंड दे साजेया अपने सेवक की पैज रखिया अपने सेवक की पैज रखिया की पैज रखिया अपने सेवक की पैज रखिया दुए कार मस्तक तारे जियो वाहिगुरु दुए कार मस्तक तारे जियो मस्तक तारे जियो वाहिगुरु दुए कार मस्तक तारे हो वारी हो वारे ने वाहिगुरु हो वारी हो वारे ने हो वारे ने वाहिगुरु हो वारी हो कुर्बान तेरे नावन कुर्बान तेरे नाम तेरे नावन कुर्बान तेरे नाम सब संजम रहे से आन पा सब संजम रहे से आन पा रहे से आन पा सब संजम रहे से आन मेरा प्रभ सब किच जाने दा मेरा प्रभ सब किच जाने दा मेरा प्रभ सब के जाने प्रगट प्रताप वरताए ओ वाहिगुरु प्रगट प्रताप वरताए प्रताप वरताए ओ वाहिगुरु प्रगट प्रताप वरताए सब लोक करे जयकार जो सब लोक करे जयकार जो करे जयकार जो सब लोक करे जयकार वारी हो वारे ने वाहिगुरु हो वारी हो वारे ने हो वारे ने वाहिगुरु हो वारी हो वारे कुर्बान तेरे नावनो कुर्बान तेरे नावनो तेरे नावनो कुर्बान तेरे नावनो मेरे गुनिया वकनना बेचारे आ मेरे गुनिया वकनना बेचारे वकनना बेचारे मेरे गुनिया वकनना बेचारे रब अपना बिरद समारे रब अपना बिरद समारे अपना बिरद समारे रब अपना बिरद समारे कंठ लाए कह रखी वाहिगुरु कंठ लाए कह रखी लाए कह रखी और वाहिगुरु कंठ लाए कह रखी और वाहिगुरु लगे ना तते वाओ जो तते वाओ जो वाहिगुरु लगे ना तते वाओ वारी हो वारे ने वाहिगुरु हो वारी हो वारे ने हो वारे ने वाहिगुरु हो वारी हो वारे कुर्बान तेरे नावन कुर्बान तेरे कुर्बान तेरे नावन कुर्बान तेरे नावन मन तन प्रभु ते आया मैं मन तन प्रभु ते आया मन तन प्रभु ते आया मैं मन तन प्रभु ते आया इच्छा फल पाया जी इत
ਛੇੜਾ ਫਲ ਪਾਏ ਛੇੜਾ ਫਲ ਪਾਏ ਜੀ ਇਛੇੜਾ ਫਲ ਪਾਏ ਸਾਪਾਚਾ ਸਿਰੇ ਕਸਮ ਤੋਂ ਵਾਹਿਗੁਰੂ ਸਾਪਾਚਾ ਸਿਰੇ ਸਾਪਾਚਾ ਸਿਰੇ ਕਸਮ ਤੋਂ ਵਾਹਿਗੁਰੂ ਸਾਪਾਚਾ ਸਿਰੇ ਕਸਮ ਜਪ ਨਾਨਕ ਜੀਵੈ ਨਾਉ ਜੋ ਜਪ ਨਾਨਕ ਜੀਵੈ ਜਪ ਨਾਨਕ ਜੀਵੈ ਨਾਉ ਜੋ ਜਪ ਨਾਨਕ ਜੀਵੈ ਵਾਰੀ ਹੋ ਵਾਰਨ ਵਾਹਿਗੁਰੂ ਹੋ ਵਾਰੀ ਹੋ ਵਾਰਨ ਵਾਰੀ ਹੋ ਵਾਰਨ ਵਾਹਿਗੁਰੂ ਹੋ ਵਾਰੀ ਹੋ ਕੁਰਬਾਨ ਤੇਰੇ ਨਾਮ ਨੂੰ ਕੁਰਬਾਨ ਤੇਰੇ ਨਾਮ ਨੂੰ ਸੋ ਮਹਾਨ ਪੈਦਲ ਯਾਤਰਾ ਜੋ ਹੈ ਸ਼ਬਦ ਚੌਂਕੀ ਯਾਤਰਾ ਦੂਸਰੀ ਕਿਉਂਕਿ ਪਿਛਲੇ ਸਾਲ 400 ਸਾਲਾ ਦਾਤਾ ਬੰਦੀ ਛੋੜ ਦਿਵਸ ਦੇ ਮੌਕੇ ਦੇ ਉੱਪਰ ਆਰੰਭ ਤਾਂ ਹੋਈ ਸੀ ਇੱਕ ਬੜੀ ਸਾਡੀ ਇਤਿਹਾਸਿਕ ਜਿਹੜੀ ਪਰੰਪਰਾ ਸੀ ਉਹਨੂੰ ਸੁਰਜੀਤ ਕੀਤਾ ਗਿਆ ਬਾਬਾ ਸੇਵਾ ਸਿੰਘ ਜੀ ਕਾਰ ਸੇਵਾ ਖਡੂਰ ਸਾਹਿਬ ਵਾਲਿਆਂ ਵੱਲੋਂ ਸੋ ਆਪਾਂ ਸਰਵਣ ਕੀਤਾ ਸ਼ਬਦ ਚੌਂਕੀ ਪੜ੍ਹਦੇ ਹੋਏ ਜਥਾ ਜਿਹੜਾ ਜਿੱਥੇ ਕੀਰਤਨ ਕਰ ਰਹੇ ਸਨ ਉੱਥੇ ਹੀ ਇਹ ਜੋ ਸੇਵਾ ਹੋ ਰਹੀ ਹੈ ਸੋ ਸ਼ਬਦ ਚੌਂਕੀ ਜਥਾ ਜੋ ਹੈ ਸ਼੍ਰੀ ਦਰਬਾਰ ਸਾਹਿਬ ਵਿਖੇ ਜੋ ਰੋਜ਼ਾਨਾ ਉਸ ਮਾਣਮੱਤੀ ਪਰੰਪਰਾ ਨੂੰ ਲੈ ਕੇ ਚੱਲ ਰਿਹਾ ਉਸ ਜਥੇ ਵੱਲੋਂ ਸਨਮਾਨ ਕੀਤਾ ਜਾ ਰਿਹਾ ਜੋ ਇਹ ਬਾਬਾ ਗੁਰਪ੍ਰੀਤ ਸਿੰਘ ਜੋ ਕਿ ਮੀਤ ਜਥੇਦਾਰ ਨੇ ਕਾਰ ਸੇਵਾ ਖਡੂਰ ਸਾਹਿਬ ਦੇ ਨਾਲ ਜੋ ਸਿੰਘ ਜਿਹੜੇ ਕਿ ਲੈ ਕੇ ਜਾ ਰਹੇ ਨੇ ਨਿਸ਼ਾਨ ਲੈ ਕੇ ਚੱਲੇ ਨੇ ਸ਼੍ਰੀ ਸਾਹਿਬ ਲੈ ਕੇ ਚੱਲੇ ਨੇ ਸੋ ਯਾਤਰਾ ਦੇ ਜਥੇਦਾਰ ਸਤਿ ਸ਼੍ਰੀ ਅਕਾਲ
ਸੋ ਮਾਈਆਂ ਨੂੰ ਵੀ ਸਰੋਪਾ ਭੇਟ ਕੀਤੇ ਜਾ ਰਿਹਾ। ਸੋ ਸਾਰਾ ਜਥਾ ਜੋ ਪੈਦਲ ਚੌਂਕੀ ਲੈ ਕੇ ਜਾ ਰਿਹਾ, ਸੋ ਆਪਾਂ ਦੇਖ ਸਕਦੇ ਹਾਂ। ਦੂਜੀ ਪੈਦਲ ਸ਼ਬਦ ਚੌਂਕੀ ਯਾਤਰਾ ਜੋ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਆਰੰਭ ਹੋਈ ਸੀ, ਉਸਦਾ ਇੱਕ ਬਹੁਤ ਹੀ ਵਧੀਆ ਢੰਗ ਦੇ ਨਾਲ ਸਵਾਗਤ ਜੋ ਹੈ ਇੱਥੇ ਸ਼ਬਦ ਸੰਗਤ ਸ਼ਬਦ ਚੌਂਕੀ ਬਾਬਾ ਬੁੱਢਾ ਜੀ ਸ਼੍ਰੀ ਦਰਬਾਰ ਸਾਹਿਬ ਉਹਨਾਂ ਵੱਲੋਂ ਇੱਥੇ ਕੀਤਾ ਗਿਆ, ਜਿੱਥੇ ਸ਼ਬਦ ਪੜ੍ਹਦਾ ਜੱਥਾ ਇੱਥੇ ਤੱਕ ਪਹੁੰਚਿਆ। ਉੱਥੇ ਨਾਲ ਹੀ ਨਾਲ ਇੱਥੇ ਜਿੰਨੇ ਵੀ ਪੈਦਲ ਇਸ ਸ਼ਬਦ ਚੌਂਕੀ ਦੇ ਵਿੱਚ ਸੰਗਤ ਜਾ ਰਹੀ ਆ ਉਹਨਾਂ ਨੂੰ ਸਨਮਾਨ ਭੇਟ ਕੀਤਾ ਗਿਆ। ਇਸ ਵੇਲੇ ਅਸੀਂ ਦੇਖ ਸਕਦੇ ਹਾਂ ਕਿ ਕਾਰ ਸੇਵਾ ਖਡੂਰ ਸਾਹਿਬ ਦੇ ਸਾਰੇ ਹੀ ਜਥੇਦਾਰ ਸਾਹਿਬਾਨ ਬਾਬਾ ਗੁਰਪ੍ਰੀਤ ਸਿੰਘ ਜੀ ਦੀ ਅਗਵਾਈ ਹੇਠ ਇੱਥੇ ਜੋ ਹਨ ਆਪਾਂ ਦੇਖ ਰਹੇ ਕਿ ਸ਼ਬਦ ਚੌਂਕੀ 'ਚ ਜਾ ਰਹੇ ਨੇ। ਸੋ ਬਾਬਾ ਜੀ ਵੱਲੋਂ ਜੋ ਸਰੋਪਾ ਹੈ ਉਹ ਭੇਟ ਕੀਤਾ ਜਾ ਰਿਹਾ। ਸੋ ਸਨਮਾਨ ਚਿੰਨ੍ਹ ਜੋ ਹੈ ਭੇਟ ਕੀਤਾ ਗਿਆ। ਸੋ ਬਾਬਾ ਜੀ ਪਾਸੋਂ ਇਹ ਸ਼ਬਦ ਚੌਂਕੀ ਦੇ ਬਾਰੇ ਕੁਝ ਬਚਨ ਸਰਵਣ ਕਰਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਦੇ ਦਿਨ ਦਾ ਇਤਿਹਾਸ ਜੋ ਪ੍ਰੋਗਰਾਮ ਹੈ, ਧੰਨ ਧੰਨ ਸਾਹਿਬ ਸ਼੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਚੰਦੂ ਦੀਆਂ ਸਾਜ਼ਿਸ਼ਾਂ ਦੇ ਤਹਿਤ ਬਾਦਸ਼ਾਹ ਜਹਾਂਗੀਰ ਵੱਲੋਂ ਗਵਾਲੀਅਰ ਦੇ ਕਿਲ੍ਹੇ ਵਿੱਚ ਪਾਤਸ਼ਾਹ ਨੂੰ ਕੁਝ ਸਮੇਂ ਲਈ ਰੱਖਿਆ ਗਿਆ। ਧੰਨ ਧੰਨ ਸਾਹਿਬ ਸ਼੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਲਗਭਗ 2 ਸਾਲ ਤੋਂ ਵੱਧ ਸਮਾਂ ਗਵਾਲੀਅਰ ਦੇ ਕਿਲ੍ਹੇ ਵਿੱਚ ਰਹੇ। ਇਸੇ ਤਹਿਤ ਹੀ ਸੰਗਤਾਂ ਦੀ ਬੇਨਤੀ 'ਤੇ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਮਹਾਂਪੁਰਸ਼ ਜੋ ਸੰਗਤਾਂ ਨੂੰ ਨਾਲ ਲੈ ਕਰਕੇ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੋਂ ਚੱਲ ਕਰਕੇ ਸ਼ਬਦ ਚੌਂਕੀ ਦਾ ਜੋ ਗਾਇਨ ਕਰਦੇ ਹੋਏ ਕਈ ਵਾਰ ਇਹਨਾਂ 2 ਸਾਲ ਦੇ ਸਮੇਂ ਦੌਰਾਨ ਸਤਿਗੁਰਾਂ ਦੇ ਦਰਸ਼ਨ ਕਰਨ ਵਾਸਤੇ ਕਿਲ੍ਹੇ ਉੱਪਰ ਗਏ, ਗਵਾਲੀਅਰ ਦੇ ਕਿਲ੍ਹੇ ਵਿੱਚ ਗਏ, ਔਰ ਉਸੇ ਹੀ ਇਤਿਹਾਸ ਨੂੰ ਦੁਬਾਰਾ ਜੋ ਸੰਗਤਾਂ ਦੇ ਵਿੱਚ ਪ੍ਰਚਲਿਤ ਕਰਨ ਵਾਸਤੇ ਮਹਾਂਪੁਰਸ਼ ਬਾਬਾ ਸੇਵਾ ਸਿੰਘ ਜੀ ਕਾਰ ਸੇਵਾ ਖਡੂਰ ਸਾਹਿਬ ਵਾਲਿਆਂ ਵੱਲੋਂ ਜੋ ਪਿਛਲੇ ਸਾਲ ਬੰਦੀ ਛੋੜ ਦਿਵਸ 100 ਸਾਲਾ ਸ਼ਤਾਬਦੀ ਮਨਾਈ ਗਈ ਸੀ ਕਿਲ੍ਹਾ ਗਵਾਲੀਅਰ ਵਿਖੇ, ਔਰ ਉਸ ਸਮੇਂ ਵੀ ਪਿਛਲੇ ਸਾਲ ਵੀ ਜੋ ਪਹਿਲੀ ਸ਼ਬਦ ਚੌਂਕੀ ਪੈਦਲ ਯਾਤਰਾ ਬਾਬਾ ਬੁੱਢਾ ਸਾਹਿਬ ਦੀ ਯਾਦ ਵਿੱਚ
समूह संगतां दे रूप में उत्थे गई सी किला ग्वालियर विखे। और इस बार दूजी जो पैदल यात्रा है वह भी महापुरशां दी जो दिशा निर्देश हेठ अते श्रोमणी गुरद्वारा प्रबंधक कमेटी के सहयोग नाल समूह संगतां दे सहयोग नाल जो दूजी पैदल यात्रा अज श्री अकाल तख्त साहिब ते अरदास करके प्रारंभ हुई है। सतगुर सच्चे पातशाह जी कृपा करन ये पड़ा दर पड़ा लगभग 30 पड़ा करके 28 दिनों दे विच श्री अकाल तख्त साहिब तो चल करके ग्वालियर के किले तक दाता बंदी छोड़ दे गुरद्वारा साहब विखे पहुँचूगी। सो सतगुर सच्चे पातशाह जी कृपा करन समूह संगतां दे सिर ते मां मेहर भरिया हाथ रखन। वाहिगुरु जी का खालसा वाहे। शब्द चौंकी जथे की जो संगत है इन्हां पासों अज के मौके के उपर कोई बचन सरवण करते हैं। वाहिगुरु जी का खालसा वाहिगुरु जी की फतेह। बाबा सेवा सिंह जी खडूर साहब वालों पिछले 400 साल बंदी छोड़ दिवस से पैदल चौंकी साहब का जो उपरला पिछली बारी किया गया जारी रखते हुए बाबा जी ने आखिर फिर जो उपरला उस शब्द चौंकी श्री अकाल तख्त साहब तो गुरद्वारा दाता बंदी छोड़ ग्वालियर विखे जो एक महीने का लगभग रस्ता तय करके पैदल संगत ने जाना। आप शब्द चौंकी बाबा बुढ़ा साहब जी श्री दरबार साहब श्री अमृतसर साहब वालों जो कि रोजाना ही रह रास की समाप्ति तो बाद बाबा बुढ़ा साहब जी की चलाई हुई मर्यादा अनुसार जी चौंकी साहब आरंभता की जाती है। तो अंदर जाकर अरदास बेनती की कर करके सवा घंटे का जोड़ा वा पूरा प्रोसैस जोड़ा वा वो किया जाता। वो सारी संगत ने अज जिनी का हाजरी भर सकता जी इतों तक नाल आए हैं। बाबा जी ने संगत की चल पानी की सेवा की है। उपराला तो चलो साढ़ा सी साढ़े मोडे तो रख के गए हैं भी चलो चौंकी साहब जिमें ही कड़ रहे हैं। लेकिन बाबा जी का बहुत बहुत धन्यवाद है दोवें हाथ जोड़ के सारी संगत वालों कि जोड़ा उपराला आरंभिया महाराज कृपा करे कि जुगो जुग जिमें चौंकिया आने जुगो जुगे भी उपराला चलता ही जाए। बोले सोनिया चौंटियां झंडे बुंगे जुगो जुग अटल खालसा सदा ही अरदास करता है। सो शब्द चौंकी की जी सा एक माण मंत्री परंपरा है उन्होंने बाबा जी वालों ग्वालियर तक पैदल यात्रा के रूप में सुरजीत किया गया जिदे कि आप जी इस वे दर्शन कर रहे हो जी। ਬੋਲੇ ਮੁਖ ਤੇ ਸੁਣੋ ਸੰਸਾਰੀ ਵੱਡ ਜੋਦਾ ਬਹੁ ਪਾਰੀ ਉਪਕਾਰੀ ਦਲ ਪੰਜਨ ਗੁਰ ਸੂਰਮਾ ਵੱਡ ਜੋਦਾ ਬਹੁ ਪਾਰੀ ਉਪਕਾਰੀ ਕਲ ਯੁਗ ਪੀੜੀ ਸੋਡੀਆਂ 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 ਨਿਹ ਚਲਨੀ ਮੀ ਉਸਾਰ ਖਲਾਰੀ ਵੱਡ ਜੋਦਾ ਬਹੁ ਪਾਰੀ ਉਪਕਾਰੀ ਦਲ ਪੰਜਨ ਗੁਰ ਸੂਰਮਾ ਵੱਡ ਜੋਦਾ ਬਹੁ ਪਾਰੀ ਉਪਕਾਰੀ ਦਲ ਪੰਜਨ ਗੁਰ ਸੂਰਮਾ ਵੱਡ ਜੋਦਾ ਬਹੁ ਪਾਰੀ ਉਪਕਾਰੀ ਦਲ ਪੰਜਨ ਗੁਰ ਸੂਰਮਾ ਵੱਡ ਜੋਦਾ ਬਹੁ ਪਾਰੀ ਉਪਕਾਰੀ ਪੰਜਨ ਗੁਰ ਸੂਰਮਾ
जोग जोग सतगुर तरे अवतारी, जोग जोग सतगुर तरे अवतारी, जोग सतगुर तरे अवतारी, जोग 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 जोग सतगुर तरे अवतारी, वड़ जोदा बहु पारी उपकारी, दल पंजन गुर सूरमा, वड़ जोदा बहु पारी उपकारी, जोग सतगुर तरे अवतारी, वड़ जोदा बहु पारी उपकारी, दल पंजन गुर सूरमा, वड़ जोदा बहु पारी उपकारी, इंदा पातशाह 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 डोला, जिंदुनी दा पातशाह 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 डोला, दीन दुनी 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 दा पातशाह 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 डोला, पातशाह पातशाह डोला,
प्याले अजारी जारे पांच प्याले अजारी जारे पांच प्याले अजारी जारे पांच प्याले अजारी जारे मस्तान सुजान विचोला दीन दुनी दा पातशाह पातशाह डोला दीन दुनी दा पातशाह पातशाह
एकड़ा गाओ
हर गोर हर गोविंद अतोला, हर गोर हर गोविंद अतोला, हर गोविंद बिंद अतोला, हर गोर हर गोविंद अतोला। दीन दुनिया पातशाह, पातशाह पातशाह डोला, दीन दुनिया पातशाह, पातशाह पातशाह डोला। जिन वड्डी आई तेरे नाम की, तेरे नाम की, तेरा ते मन माहे। जिन वड्डी आई तेरे नाम की, तेरा ते मन माहे। जिन वड्डी आई तेरे नाम की, नाम की, तेरा ते मन माहे। जिन वड्डी आई तेरे नाम की, तेरे नाम की, तेरा ते मन माहे। जिन वड्डी आई तेरे नाम की, तेरा ते मन माहे। नानक अमृत एक है, नानक अमृत एक है, अमृत एक है, दूजा अमृत ना है, तेरा ते मन माहे। जिन वड्डी आई तेरे नाम की, तेरे नाम की, तेरा ते मन माहे। तेरे घर बैसो हर जन प्यारे, तेरे घर बैसो हर जन प्यारे, सतगुर तुमरे काज सवारे, सतगुर तुमरे काज सवारे, तुमरे काज सवारे, सतगुर तुमरे काज सवारे, हर जन प्यारे जी सतगुर तुमरे, सतगुर तुमरे, हर जन प्यारे जी तेरे घर बैसो, तेरे घर बैसो, हर जन प्यारे जी तेरे घर बैसो, तेरे घर बैसो, हर जन प्यारे जी तेरे घर बैसो, तेरे घर बैसो। दुष्ट दूत परमेश्वर मारे, दुष्ट दूत परमेश्वर मारे, दुष्ट दूत परमेश्वर मारे, दुष्ट दूत परमेश्वर मारे, दूत परमेश्वर मारे, दुष्ट दूत परमेश्वर मारे, दुष्ट दूत परमेश्वर मारे, दुष्ट दूत परमेश्वर मारे। पैज रखी कर तारे, धन की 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 पैज रखी कर तारे। तेरे घर बैसो, हर जन प्यारे जी तेरे घर बैसो, तेरे घर बैसो। अमृत नाम महारस पीने, अमृत नाम महारस पीने, हर जन प्यारे जी
ਕਿਦਾਂ ਕਿ ਪਹਿਰਾ ਬਾਜ ਚੰਦੀ ਨਹੀਂ ਹਰ ਜਨ ਪਿਆਰੇ ਜੀ ਥਿਰ ਕਰ ਬੈਸੋ ਥਿਰ ਕਰ ਬੈਸੋ ਹਰ ਜਨ ਪਿਆਰੇ ਜੀ ਥਿਰ ਕਰ ਬੈਸੋ ਥਿਰ ਕਰ ਬੈਸੋ ਮੈਂ ਕੀ ਆ ਨਿਰਪਾ ਹੋਏ ਭਜੋ ਭਗਵਾਨ ਨਿਰਪਾ ਹੋਏ ਭਜੋ ਭਗਵਾਨ ਨਿਰਪਾ ਹੋਏ ਭਜੋ ਭਗਵਾਨ ਹੋਏ ਭਜੋ ਭਗਵਾਨ ਸਾਧ ਸੰਗਤ ਮਿਲ ਕੀ ਨੋ ਦਾਨ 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 ਅਸੋ ਹਰ ਜਨ ਪਿਆਰੇ ਜੀ ਹਰ ਜਨ ਪਿਆਰੇ ਜੀ ਥਿਰ ਕਰ ਬੈਸੋ ਥਿਰ ਕਰ ਬੈਸੋ ਹਰ ਜਨ ਪਿਆਰੇ ਜੀ ਬੈਸੋ ਥਿਰ ਕਰ ਬੈਸੋ ਸ਼ਰਨ ਪਰੇ ਪ੍ਰਭ ਅੰਦਰ ਜਾਮੀ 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 ਨਾਨਕ ਓਟ ਬਕਰੀ ਪ੍ਰਭ ਸਵਾਮੀ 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 ਤੇਰ ਘਰ ਬੈਸੋ ਤੇਰ ਘਰ ਬੈਸੋ ਹਰ ਜਨ ਪਿਆਰੇ ਥਿਰ ਕਰ ਬੈਸੋ ਤੇਰ ਘਰ ਬੈਸੋ ਹਰ ਜਨ ਪਿਆਰੇ ਥਿਰ ਕਰ ਬੈਸੋ ਤੇਰ ਘਰ ਬੈਸੋ ਅੰਮ੍ਰਿਤ ਨਾਮ ਨਿਦਾਨ ਮਿਲ ਮਿਲ ਪੀਵੋ ਮਿਲ ਮਿਲ ਪੀਵੋ ਅੰਮ੍ਰਿਤ ਨਾਮ ਨਿਦਾਨ ਮਿਲ ਮਿਲ ਪੀਵੋ ਮਿਲ ਮਿਲ ਪੀਵੋ ਅੰਮ੍ਰਿਤ ਨਾਮ ਨਿਦਾਨ ਮਿਲ ਮਿਲ ਪੀਵੋ ਮਿਲ ਮਿਲ ਪੀਵੋ ਅੰਮ੍ਰਿਤ ਨਾਮ ਨਿਦਾਨ ਮਿਲ ਮਿਲ ਪੀਵੋ ਮਿਲ ਮਿਲ ਪੀਵੋ ਅੰਮ੍ਰਿਤ ਨਾਮ ਨਿਦਾਨ ਮਿਲ ਮਿਲ ਪੀਵੋ ਮਿਲ ਮਿਲ ਪੀਵੋ ਅੰਮ੍ਰਿਤ ਨਾਮ ਨਿਦਾਨ ਮਿਲ ਮਿਲ ਪੀਵੋ ਮਿਲ ਮਿਲ ਪੀਵੋ ਅੰਮ੍ਰਿਤ ਨਾਮ ਨਿਦਾਨ ਹੈ ਅੰਮ੍ਰਿਤ ਨਾਮ ਨਿਦਾਨ ਹੈ ਅੰਮ੍ਰਿਤ ਨਾਮ ਨਿਦਾਨ ਹੈ ਅੰਮ੍ਰਿਤ ਨਾਮ ਨਿਦਾਨ ਹੈ ਮਿਲ ਪੀਵੋ ਭਾਈ ਮਿਲ ਮਿਲ ਪੀਵੋ ਮਿਲ ਮਿਲ ਪੀਵੋ ਅੰਮ੍ਰਿਤ ਨਾਮ ਨਿਦਾਨ ਮਿਲ ਮਿਲ ਪੀਵੋ ਮਿਲ ਮਿਲ ਪੀਵੋ ਜਿਸ ਸਿਮਰਤ ਸੁਖ ਪਾਈਐ ਜਿਸ ਸਿਮਰਤ ਸੁਖ ਪਾਈਐ ਸਗਲ ਮਨੋਰਥ ਪੁੰਨਿਆ ਸਗਲ ਮਨੋਰਥ ਪੁੰਨਿਆ ਅਮਰਾ ਪਦ ਪਾਈ ਮਿਲ ਮਿਲ ਪੀਵੋ ਮਿਲ ਮਿਲ ਪੀਵੋ ਅੰਮ੍ਰਿਤ ਨਾਮ ਨਿਦਾਨ ਮਿਲ ਤੁਧ ਜੇਵੜ ਤੂੰ ਹੈ ਪਾਰ ਬ੍ਰਹਮ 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 ਨਾਨਕ
अमृत शरनाई मिल मिल पीवो मिल मिल पीवो हो अमृत नाम निदान मिल मिल पीवो तेरे अंदर हरी दा हरकनी बाणी तेरा मन डोले प्यारे आनंदा वीरे एक पाव लथी नातिया एक पाव लथी नातिया एक पाव लथी नातिया एक पाव लथी नातिया दोए पा चढ़ी अस होर प्यारिया प्यारिया तेरे अंदर हरी दा हरकनी बाणी तेरा मन डोले प्यारिया प्यारिया अंतर मैल जे तीर्थ नावे तिसे बेकुंठ न जाना सुनहरी गेट बनिया होया अमृतसर विखे इत्थे पैदल यात्रा पहुंची है लंबा काफला हम बन चुका सो अज का समा इदा का कि साडा रहन सहन बदल गया असी थोड़ा जा दूजे साधना ते बहुता निर्भर हो गए पहला समा बहुत बहुत लम्मा पेंडा पैदल तय कर लेंदियां सी संगतां ते कुछ उन्हां शरीरां दे नाल अज आपां गलबात करदे हां जिहड़े पिछली बारी भी गए सी गुरु प्यार वालियां रूहां सो ये बाबा जी लास्ट ईयर भी सेवा लैके गए सन निशान साहब जी ਤੇ ਇਹਨਾਂ ਦੇ ਨਾਲ ਹੁਕਮ ਬਚਨ ਸਾਂਝਾ ਕਰਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਾਂ ਬਾਬਾ ਜੀ ਕਿੱਦਾਂ ਤੁਹਾਡਾ ਪਿਛਲੇ ਸਾਲ ਦਾ ਕਿਵੇਂ ਦਾ ਮਨ ਬਣਿਆ ਸੀ ਜਿਹੜੀ ਅੱਜ ਵੀ ਯਾਤਰਾ ਜਿਹੜੀ ਚੱਲੀ ਆਪ ਜੀ ਨਿਸ਼ਾਨ ਦੀ ਸੇਵਾ ਲੈ ਕੇ ਚੱਲੇ ਬੜੀ ਕਿਰਪਾ ਸਤਿਗੁਰ ਦੀ ਮੇਰੇ ਤੇ ਮਹਾਂਪੁਰਸ਼ ਮੇਰੇ ਹੱਥ ਪੈਰ ਖਲੋ ਚੁੱਕੇ ਸੀ ਮੈਂ ਹੇਮਕੁੰਟ ਦਾ ਯਾਤਰਾ ਪਹਿਲਾਂ ਕੀਤਾ 2014 'ਚ ਉਦੋਂ ਨਿਸ਼ਾਨ ਸਾਹਿਬ ਸੇਵਾ ਲਗਾਤਾਰ ਹੀ ਕਿਰਪਾ ਮਾਲਕ ਕਰੀ ਜਾਂਦਾ ਬਸ ਪਹਿਲਾਂ ਹੱਥ ਪੈਰ ਖਲੋ ਗਏ ਮੋਢੇ ਖਲੋ ਗਏ ਮੇਰੇ ਮੋਢੇ ਨੇ ਤਾਂ ਜਦੋਂ ਦਾ ਯਾਤਰਾ ਚਾਲੂ ਕੀਤਾ ਮੇਰੇ 'ਤੇ ਕਿਰਪਾ ਮਾਲਕ ਦੀ ਉਤਸ਼ਾਹ ਵੱਧਦਾ ਜਦੋਂ ਪੈਦਲ ਯਾਤਰਾ ਸੁਣਦਾ ਨਾ ਮੇਰਾ ਖੂਨ ਆਪਣੇ ਆਪ ਵੱਧ ਜਾਂਦਾ ਜੀ ਕਿਹੜਾ ਪਿੰਡ ਹੈ ਆਪਣਾ ਜੀ ਮੇਰਾ ਇੱਥੇ ਪਿੰਡ ਖਰੂਰ ਸਾਹਿਬ ਲਾਗੇ ਮੱਲਾ ਆ ਪਿੰਡ ਗਵਾਲੇ ਡੋਰਾ ਸ਼ਹਿਰ ਆ ਹਾਂਜੀ ਹਾਂ ਹੁਣ ਤੋੜੋ ਤੋੜੀ ਪਿਛਲੇ ਸਾਲ ਦਾ ਕੋਈ ਦੱਸੋ ਸਾਨੂੰ ਕੋਈ ਗੱਲਬਾਤ ਕਿੱਦਾਂ ਦਾ ਨਜ਼ਾਰਾ ਰਿਹਾ ਬੜੇ ਸਾਡੇ ਵਾਸਤੇ ਸਦਾ ਹੀ ਨਜ਼ਾਰੇ ਮਹਾਂਪੁਰਸ਼ ਹਾਂਜੀ ਹਾਂ ਬਸ ਖਾਲਸਾ ਹੀ ਫਤਿਹ ਬਸ ਜਸਦਾਰ ਜੀ ਆਪ ਜੀ ਦਾ ਕੀ ਨਾਂ ਜੀ ਬਾਬਾ ਜੀ ਸਿੰਘ ਹੈ ਜੀ ਤੇ ਕਿਵੇਂ ਮਹਿਸੂਸ ਹੋ ਰਿਹਾ ਇਹ ਜਿਹੜੀ ਸ਼੍ਰੀ ਸਾਹਿਬ ਹੈ ਬੜੀ ਵੱਡੀ ਹੈ ਬਾਬਾ ਬੁੱਢਾ ਜੀ ਅਗਵਾਈ ਕਰਦੇ ਸਨ ਉਸ ਵੇਲੇ ਤੇ ਆਪ ਜੀ ਨੂੰ ਇਹ ਅਸੀਸ ਪ੍ਰਾਪਤ ਹੋਈ ਹੈ ਗੁਰੂ ਘਰ ਤੋਂ ਉਹ ਬਚਨ ਸਾਂਝਾ ਕਰਦੇ ਜੀ ਵਾਹਿਗੁਰੂ ਜੀ ਕਾ ਖਾਲਸਾ ਤੇ ਫਤਿਹ ਜੀ ਇਹ ਜੀ ਗੁਰੂ ਪਿਆਰਿਓ ਸਾਧ ਸੰਗਤ ਜੀ ਆਪ ਜੀ ਨੇ ਕਿਰਪਾ ਕੀਤੀ ਅਰਦਾਸ ਤੇ ਮੇਰਾ ਮਨ ਜਿਹੜਾ ਵੀ ਬਣ ਗਿਆ ਵੀ ਆਪਾਂ ਸਾਰੀ ਉਮਰ ਗੱਡੀਆਂ 'ਤੇ ਕੱਢ ਛੱਡੀਏ ਆਪਾਂ ਤੁਰ ਕੇ ਯਾਤਰਾ ਕਰੀਏ ਜਿਹਦੇ ਨਾਲ ਆਪਣਾ ਚਲੋ ਕੋਈ ਸਰੀਰ ਦਾ ਭਲਾ ਵੀ ਹੋਵੇ ਅਤੇ ਫਿਰ ਮੈਂ ਬਾਬਾ ਜੀ ਨੂੰ ਗੁਰਪ੍ਰੀਤ ਸਿੰਘ ਨੂੰ ਫੋਨ ਕੀਤਾ ਮਹਾਂ ਬਾਬਾ ਜੀ ਮੇਰੇ ਆਹ ਵਿਚਾਰ ਆ ਇਹ ਕਹਿੰਦੇ ਕੋਈ ਨਹੀਂ ਆਪਾਂ ਕਰ ਲੈਂਦੇ ਵਿਚਾਰ ਹੈ ਫਿਰ ਇਹਨਾਂ ਨੇ ਕਿਹਾ ਵੀ ਤੁਸੀਂ ਵੀ ਕੋਈ ਨਹੀਂ ਤੁਸੀਂ ਕਰ ਲਓ ਤਿਆਰੀ ਅਤੇ ਕੋਈ ਨਹੀਂ ਗੱਲ ਵੀ ਤੁਸੀਂ ਜੇ ਤੁਹਾਡਾ ਮਨ ਹੈ ਤਾਂ ਤੁਸੀਂ ਕਰ ਲਓ ਫਿਰ ਜੀ ਮੈਂ ਇਹਨਾਂ ਕੋਲ ਆਗਿਆ ਲਿਖ ਕੇ ਫਿਰ ਮੈਂ ਨਾਲ ਚਾਰ ਸਿੰਘ ਹੋਰ ਤਿੰਨ ਲਿਖਿਆ ਨਾਲ ਅਤੇ ਉਹ ਵੀ ਨਾਲ ਆਪਣੇ ਨਾਲ ਨੇ ਅਤੇ ਫਿਰ ਮਹਾਰਾਜ ਕਿਰਪਾ ਖੜਨਾ ਤਾਂ ਮਹਾਰਾਜ ਗੁਰੂ ਹਰਗੋਬਿੰਦ ਸਾਹਿਬ ਨੇ ਨੀਰੀ ਪੀਰੀ ਦੇ ਮਾਲਕ ਨੇ ਆ ਹਾਂਜੀ ਆਪਾਂ ਤਾਂ ਕੀ ਕਰਨ ਜੋਗੇ ਉਹ ਤੋਂ ਬਗੈਰ ਪੈਰ ਨਹੀਂ ਪੁੱਟ ਸਕਦੇ ਤਾਂ ਆਪੇ ਗੁਰੂ ਕਿਰਪਾ ਕਰਨਗੇ ਸੱਚੇ ਪਾਤਸ਼ਾਹ ਅਤੇ ਮਹਾਰਾਜ ਇਸ ਤਰ੍ਹਾਂ ਹੀ ਸੇਵਾ ਕਰਾਈ ਜਾਵੇ ਅਤੇ ਸੰਗਤ ਇਸ ਤਰ੍ਹਾਂ ਗੁਰੂ ਘਰ ਦੀ ਸੇਵਾ ਕਰਦੀ ਰਹੇ ਅਤੇ ਜੁਗੋ ਜੁਗੇ ਟੱਲ ਜਿਹੜੇ ਅਸਥਾਨ ਰਹਿਣ ਮਹਾਰਾਜ ਦੇ ਹਾਂਜੀ ਅਤੇ ਸੰਗਤ ਇਸ ਤਰ੍ਹਾਂ ਤੁਰੀਆਂ ਰਹਿਣ ਸੰਗਤਾਂ ਦਰਸ਼ਨ ਕਰਦੀਆਂ ਰਹਿਣ ਹਜ਼ੂਰ ਸਾਹਿਬ ਦੇ ਖਡੂਰ ਸਾਹਿਬ ਦੇ ਸਾਰੀ ਜਗ੍ਹਾ ਦਰਬਾਰ ਸਾਹਿਬ ਅੰਮ੍ਰਿਤਸਰ ਦੇ
ਤੇ ਸਾਰੇ ਥਾਂ ਆਉਂਦੀਆਂ ਰਹਿਣ ਹਾਂਜੀ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਬਾਬਾ ਜੀ ਆਪ ਜੀ ਵੀ ਗਏ ਸੀ ਪਿਛਲੇ ਸਾਲ ਗਏ ਹਾਂਜੀ ਕਿੱਦਾਂ ਆਨੰਦ ਬਣਦਾ ਜੀ ਐਡੀ ਲੰਮੀ ਯਾਤਰਾ ਕਰੀ ਮਹੀਨਾ ਬਹੁਤਾ ਆਨੰਦ ਆਇਆ ਬਹੁਤਾ ਆਨੰਦ ਆਉਂਦਾ ਜੀ ਹਾਂਜੀ ਹਾਂਜੀ ਥੱਕਦੇ ਥੁੱਕਦੇ ਨੀ ਫਿਰ ਥੱਕਣ ਥੋਣ ਕੀ ਆ ਮਾਰ ਖਿੱਚ ਕੇ ਲੈ ਜਾਂਦਾ ਪਈ ਨੇ ਹਾਂਜੀ ਹਾਂਜੀ ਕਿੰਨੀ ਕੁ ਉਮਰ ਹੋ ਗਈ ਆਪਣੀ 78 ਹੋ ਗਈ ਆ 78 ਹਾਂਜੀ ਵਾਹਿਗੁਰੂ 78 ਸਾਲ ਉਮਰ ਆ ਭਾਈ ਸਾਹਿਬ ਹੋਰਾਂ ਦੀ 78 ਸਾਲ ਪਹਿਲਾਂ ਵੀ ਪੈਦਲ ਤੁਰ ਕੇ ਗਏ ਪਿਛਲੇ ਇੱਕ ਪੈਰ ਨਹੀਂ ਇੱਕ ਪੈਰ ਨਹੀਂ ਚੜੇ ਕਦੇ ਵਾਹਿਗੁਰੂ ਵਾਹਿਗੁਰੂ ਲੱਗਦੀ ਨਹੀਂ ਕਿਹੜਾ ਨਗਰ ਆਪਣਾ ਖਡੂਰ ਸਾਹਿਬ ਜੀ ਖਡੂਰ ਸਾਹਿਬ ਮਹਾਂਪੁਰਸ਼ਾਂ ਦਾ ਨਗਰ ਹੀ ਆ ਇਹਨਾਂ ਨਾਮ ਆਪ ਜੀ ਦਾ ਇਹਨਾਂ ਦੀ ਕਿਰਪਾ ਮੇਰਾ ਨਾਮ ਹੀ ਭਾਈ ਸੇਵਾ ਸਿੰਘ ਆ ਅੱਛਾ ਭਾਈ ਸੇਵਾ ਸਿੰਘ ਜੀ 78 ਸਾਲ ਉਮਰ ਖਡੂਰ ਸਾਹਿਬ ਤੋਂ ਪਿਛਲੇ ਸਾਲ ਵਾਰੀ ਕਹਿੰਦੇ ਵੀ ਇੱਕ ਕਿਤੇ ਕਿਸੇ ਚੀਜ਼ ਤੇ ਨਹੀਂ ਚੜੇ ਪੈਦਲ ਹੀ ਗਏ ਸੀ ਇੱਥੋਂ ਲੈ ਕੇ ਤੇ ਅਸੀਂ ਤਾਂ ਗੱਡੀ 'ਤੇ ਜਾਂਦੇ ਜਾਂਦੇ ਥੱਕ ਜਾਂਦੇ ਹਾਂ ਜੀ ਆਹ ਵੇਖੋ ਮਾਈਆਂ ਭੈਣਾਂ ਸਾਡੀਆਂ ਆਈਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਆਪ ਜੀ ਵੀ ਗਏ ਸੀ ਜੀ ਪਿਛਲੀ ਵਾਰੀ ਹਾਂਜੀ ਗਏ ਜੀ ਤੇ ਕਿੱਦਾਂ ਰਸਤੇ ਦੇ ਵਿੱਚ ਫਿਰ ਪੈਦਲ ਚੁਰਨਾ ਕੋਈ ਔਖਾ ਔਖਾ ਤਾਂ ਨਹੀਂ ਉਹ 6ਵੇਂ ਪਾਤਸ਼ਾਹ ਨਾਲ ਸੀ ਹਾਂਜੀ ਹਾਂਜੀ ਉਹ ਉਹਨਾਂ ਪਤਾ ਨਹੀਂ ਲੱਗਣ ਦਿੰਦੇ ਹਾਂਜੀ ਉਹ ਤਾਂ ਸੰਗਤਾਂ ਦੇ ਆਪ ਵਿੱਚ ਆਉਂਦੇ ਸੰਗ ਹੁੰਦੇ ਇਹਦੇ 'ਚ ਕੋਈ ਵੀ ਸ਼ੱਕ ਹੀ ਕੋਈ ਨਹੀਂ ਗਾ ਹਾਂਜੀ ਹਾਂਜੀ ਵੇਖਣ ਨੂੰ ਸਰੀਰ ਲੱਗਦੇ ਉਦੋਂ ਉਹਦੇ ਵਿੱਚ ਉਹ ਸਰੀਰ ਰਹਿਣ ਨਹੀਂ ਦਿੰਦੇ ਉਹ ਆਪ ਹੀ ਰਹਿ ਜਾਂਦੇ ਮਾਰੇ ਕਿਰਪਾ ਸੱਚੇ ਪਾਤਸ਼ਾਹ ਦੀ ਹਾਂਜੀ ਹੋਰ ਬਹੁਤ ਸੰਗਤਾਂ ਦੀ ਮਿਹਰ ਵਾ ਮਾਰੇ ਕਿਰਪਾ ਬਾਕੀ ਬਹੁਤ ਹੀ ਦੇਣ ਸਾਡੇ ਬਾਬਾ ਸੇਵਾ ਹੁੰਦੀ ਇਹਨਾਂ ਨੇ ਜਿਨ੍ਹਾਂ ਨੇ ਇੰਨੀ ਪ੍ਰੇਰ ਕੇ ਸਾਨੂੰ ਮੱਤਾਂ ਦੇ ਕੇ ਸਾਨੂੰ ਸੰਗਤ ਨਾਲ ਤੁਰਦੇ ਘਰੋਂ ਖਰਚੇ ਲਾ ਲਾ ਕੇ ਅਤੇ ਸਾਡਾ ਕੁਛ ਪਿਛਲਾ ਸੰਯੋਗ ਆ ਇਹਨਾਂ ਨਾਲ ਹਾਂਜੀ ਭੈਣ ਜੀ ਖਾਲਸਾ ਹਾਂਜੀ ਭੈਣ ਜੀ ਤੁਹਾਡਾ ਕੀ ਨਾਮ ਹੈ ਪਰਮਜੀਤ ਕੌਰ ਕਿਹੜਾ ਪਿੰਡ ਆਪਣੇ ਖਡੂਰ ਸਾਹਿਬ ਜੀ ਸਾਰੇ ਖਡੂਰ ਸਾਹਿਬ ਦੇ ਹਾਂਜੀ ਖਡੂਰ ਸਾਹਿਬ ਵਾਹ ਜਿਵੇਂ ਗਏ ਸੀ ਪਿਛਲੇ ਸਾਲ ਹਾਂਜੀ ਅਸੀਂ ਵੀ ਗਏ ਸੀ ਮਹਾਰਾਜ ਦੀ ਕਿਰਪਾ ਨਾਲ ਅਸੀਂ ਇੱਕ ਗੋਲੀ ਵੀ ਨਹੀਂ ਰਾਹ 'ਚ ਖਾਧੀ ਸਾਨੂੰ ਜਿਹੜੇ ਡਾਕਟਰਾਂ ਨੇ ਦਿੱਤੀਆਂ ਸੀ ਨਾ ਉਹ ਵੀ ਅਸੀਂ ਦੇ ਹੀ ਦਿੱਤੀਆਂ ਸੀ ਲਾਗੇ ਭੈਣ ਭਰਾਵਾਂ ਨੇ ਇੱਕ ਵੀ ਨਹੀਂ ਖਾਧੀ ਇੱਦਾਂ ਹੀ ਮਾਲਕ ਲੈ ਕੇ ਗਿਆ ਜਿੱਦਾਂ ਜਹਾਜ਼ 'ਤੇ ਚੜਾ ਕੇ ਲੈ ਜਾਂਦਾ ਹਾਂਜੀ ਅਤੇ ਬਹੁਤ ਹੀ ਮਤਲਬ ਆਨੰਦ ਹੀ ਆਇਆ ਤਾਂ ਹੀ ਹੁਣ ਐਰਕਾਂ ਫਿਰ ਤੁਸੀਂ ਬਾਬਾ ਜੀ ਨੂੰ ਕਿਹਾ ਵੀ ਅਰਕਾ ਵੀ ਜਾਣਾ ਕਿ ਬਾਬਾ ਜੀ ਨੇ ਕਿਹਾ ਸੀ ਅਰਕਾ ਜਾਣਾ ਨਹੀਂ ਉਹ ਤੇ ਹੁਕਮ ਤੇ ਬਾਬਾ ਜੀ ਦਾ ਹੀ ਹੋਣਾ ਸੀ ਨਾ ਹਾਂਜੀ ਆਇਕ ਸੁੱਤਿਆਂ ਨੂੰ ਆਜ ਪਈ ਆ ਕੇ ਬਾਬਾ ਜੀ ਨੂੰ ਕਿਹਾ ਬਾਬਾ ਜੀ ਸੰਗਤਾਂ ਤੇ ਲੋਚਦੀਆਂ ਰਹਿੰਦੀਆਂ ਕਿਸੇ ਪਾਸੇ ਜਾਈਏ ਕਿਸੇ ਪਾਸੇ ਜਾਈਏ ਤੇ ਫਿਰ ਹੁਕਮ ਤੇ ਉਹਨਾਂ ਦਾ ਹੀ ਵੱਜਣਾ ਹਾਂਜੀ ਹਾਂਜੀ ਭੈਣ ਜੀ ਤੁਸੀਂ ਕੋਈ ਬਚਨ ਨਹੀਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਜੀ ਵੀ ਗਏ ਸੀ ਜੀ ਪਿਛਲੇ ਸਾਲ ਨਹੀਂ ਜੀ ਮੈਨੂੰ ਤੇ ਮਾਲਕ ਨੇ ਅਰਕੀਆਂ ਪਹਿਲੇ ਆਂਦਾ ਨਾਸਕ ਤੋਂ ਆਈ ਆ ਖਡੂਰ ਸਾਹਿਬ ਉਮਰ ਕਿੰਨੀ ਇਹਨਾਂ ਬੀਬੀਆਂ ਦੇ ਨਾਲ ਸਾਨੂੰ ਬੜਾ ਅਚੰਭਾ ਲੱਗਣ ਡਿਆ ਤੇ ਵਿਦੇਸ਼ਾਂ ਵਾਲੇ ਬੱਚੇ ਤਾਂ ਸੋਚਦੇ ਹੋਣੇ ਵੀ ਇਹ ਇੰਨਾ ਲੰਮਾ ਰੂਟ ਇੱਥੇ ਗੱਡੀਆਂ 'ਚ ਜਾਣ ਕੇ ਵਾਸਤੇ ਜਦੋਂ ਜਾਣਾ ਹੁੰਦਾ ਕਿਤੇ ਉੱਥੇ ਥਕਾਵਟ ਮਹਿਸੂਸ ਹੁੰਦੀ ਹੈ ਤੇ ਇਹ ਕਿਹੜੇ ਜਹਾਜ਼ ਬਾਬਾ ਜੀ ਚੜ੍ਹਦੇ ਆ ਥੋੜਾ ਜਿਹਾ ਸੰਗਤਾਂ ਨੂੰ ਆਪ ਜੀ ਬਚਨ ਸਾਂਝਾ ਕਰੋ ਜੀ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਪਿਆਰੀ ਸਾਧ ਸੰਗਤ ਜੀ ਇਹ ਜੋ ਪਿਛਲੇ ਸਾਲ ਬੰਦੀ ਛੋੜ ਦਿਵਸ ਸ਼ਤਾਬਦੀ ਦੇ ਰੂਪ ਵਿੱਚ ਗਵਾਲੀਅਰ ਕਿਲ੍ਹੇ ਦੇ ਵਿੱਚ ਗੁਰਦੁਆਰਾ ਸਾਹਿਬ 'ਚ ਮਨਾਇਆ ਗਿਆ ਉਸ ਤੋਂ ਇੱਕ ਮਹੀਨਾ ਪਹਿਲਾਂ ਵੱਡੇ ਬਾਬਾ ਜੀ ਬਾਬਾ ਸੇਵਾ ਸਿੰਘ ਜੀ ਕਾਰ ਸੇਵਾ ਖਡੂਰ ਸਾਹਿਬ ਵਾਲੇ ਮਹਾਂਪੁਰਖਾਂ ਦਾ ਮਨ ਬਣਿਆ ਵਿਚਾਰ ਬਣਿਆ ਕਿ ਜਿਵੇਂ ਬਾਬਾ ਬੁੱਢਾ ਸਾਹਿਬ ਜੀ ਮਹਾਰਾਜ ਦੇ ਦਰਸ਼ਨਾਂ ਵਾਸਤੇ ਅਕਾਲ ਤਖਤ ਸਾਹਿਬ ਤੋਂ ਚੱਲ ਕੇ ਜਾਂਦੇ ਸੀ ਉਹਨਾਂ ਦੀ ਯਾਦ ਦੇ ਵਿੱਚ ਇੱਕ ਸ਼ਬਦ ਚੌਂਕੀ ਯਾਤਰਾ ਆ ਜੋ ਸ਼ਤਾਬਦੀ ਦੇ ਦਰਸ਼ਨਾਂ ਵਾਸਤੇ ਇੱਥੋਂ ਤੋਰੀ ਜਾਵੇ ਔਰ ਪਿਛਲੇ ਸਾਲ ਵੀ ਸੰਗਤਾਂ ਦੇ ਵਿੱਚ ਜਦੋਂ ਬਾਬਾ ਜੀ ਨੇ ਸਮੂਹ ਇਲਾਕੇ ਦੀਆਂ ਸੰਗਤਾਂ ਨੂੰ ਸੱਦ ਕਰਕੇ ਬੇਨਤੀ ਕੀਤੀ ਕਿ ਆਹ ਸਾਡਾ ਮਨ ਆ ਜੇ ਤੁਹਾਡਾ ਸੰਗਤਾਂ ਦਾ ਸਹਿਯੋਗ ਹੋਵੇ ਤਾਂ ਬਾਬਾ ਬੁੱਢਾ ਸਾਹਿਬ ਦੀ ਯਾਦ ਵਿੱਚ ਇਹ ਜੋ ਪ੍ਰੋਗਰਾਮ ਹੈ ਉਲੀਕਿਆ ਆ ਨੇਪਰੇ ਚੜ੍ਹ ਸਕੇ ਸਮੂਹ ਸਾਧ ਸੰਗਤ ਨੇ ਬਹੁਤ ਖੁਸ਼ੀ ਦੇ ਨਾਲ ਹਾਂ ਕੀਤੀ ਜੋ ਕਿ ਪਹਿਲੋਂ ਵਿਚਾਰ ਇਹ ਬਣਿਆ ਸੀਗਾ ਕਿ ਗੱਡੀਆਂ ਦੇ ਵਿੱਚ 8 ਦਿਨਾਂ ਦਾ ਪ੍ਰੋਗਰਾਮ ਬਣਾ ਲਿਆ ਸ਼ਤਾਬਦੀ ਤੋਂ ਪਹਿਲੋਂ ਪਰ ਇਹ ਸੰਗਤ ਨੇ ਉਤਸ਼ਾਹ ਵਿਖਾਇਆ ਕਿ ਨਹੀਂ ਬਾਬਾ ਜੀ ਆਪਾਂ ਬਾਬਾ ਬੁੱਢਾ ਸਾਹਿਬ ਜੀ ਚੱਲ ਕੇ ਗਿਆ ਸੀ ਅਤੇ ਆਪਾਂ ਵੀ ਚੱਲ ਕੇ ਹੀ ਜਾਣਾ ਆ ਇਹ ਪਿਛਲੇ ਸਾਲ ਪ੍ਰੋਗਰਾਮ ਬਣਿਆ ਔਰ ਇਹ ਸੰਗਤ ਦੇ ਉਤਸ਼ਾਹ ਨਾਲ ਬਣਿਆ ਬਾਬਾ ਜੀ ਦਾ ਮਨ ਚਲੋ ਵੀ ਫਿਰ ਮੁੜ ਕੇ ਜੋ ਸੰਗਤ ਇੱਥੋਂ ਪਿਛਲੇ ਸਾਲ ਅਕਾਲ ਤਖਤ ਸਾਹਿਬ ਤੋਂ ਚੱਲੀ ਲਗਭਗ 30 ਪੜਾਅ ਕਰਕੇ ਇੱਕ ਮਹੀਨੇ ਦੇ ਵਿੱਚ
30 31 दिन लगे तो ग्वालियर पहुँची और ऐरक भी जो उन्होंने सारिया समूह संगतों को सद करके बाबा जी वालों हुक्म आया कि आप संगतों को बेनती करिए जो बेनती की संगत ने उस खुशी में ही बड़े उत्साह के नाल और ऐरक बहुत सारी नवी संगत भी जो जुड़ी है जो पिछले साल नहीं सी जगह वह भी ऐरक बड़े उत्साह के नाल जा रहे हैं जिवें संगत ने आप जी को जानकारी दी कि गुरु हरगोबिंद पातशाह महाराज आप भी सिर पर हाथ रख करके सूह संगतों को अपने दर्शन दारे कराने वास्ते ले जाते हैं और सब संगत ने आप जी को बचन दास दसे ने गुरु चढ़ती कला करे समूह संगत सिर पर मेहर प्रयात रखे वाहिगुरु जी का खालसा वाहिगुरु जी की फतेह। सो संगत जी ये सतगुर सच्चे पातशाह जी की बड़ी वड्डी मैं समझा मैं रहमत है कि बाबा बुढ़ा जी की कैसी कला वरतदी है गुरु हरगोबिंद साहब सच्चे पातशाह किवें मेहरबान होंगे ने यह आप हुणे संगतां दे मुख तो सुने। सो बाबा जी भी चले ने यात्रा से हाँ जी। सो होर भी संगतां बेअंत जिहड़ियां गुरु के प्यार दे विच जा रही ने ते चरण शरण गुर एक पेंडा जाए चल सतगुर कोट पेंडा आगे होए लेत है। सो ये प्रतख है ये भाई गुरदास जी दे सदियां पहला ये किए हुए बचन अज भी प्रतख ने आ देख लो संगत कि उम्र 78 साल की उम्र वाले भी साढ़े भाई साहब सेवा सिंह जी वह भी कहते किसी बिल्कुल पैदल इतों लैके ग्वालियर तक जड़ा इन्होंने यात्रा की भैणा ने भी यात्रावं की कोई दवाई दारू किसी चीज़ की लोड़ नहीं पैंदी। सो सतगुर सच्चे पातशाह जी की मैं रहमत है मैं समझना कि आप ढिल साढ़े बच्चे पै जाती है गुरु की बख्शिश दे विच कदी भी ढिल या कभी भी कमी नहीं होंगी। सतगुर सच्चे पातशाह इवें ही संगतों को उदम उपराला बख्शन ते कार सेवा खडूर साहब नू होर मैं रहमत बख्शन। बाबा सेवा सिंह जी पिछले कुछ समय तो इंग्लैंड माफ़ करना अमेरिका गए हुए ने USA ने सो अजे कुछ समा होर ने शायद महीना कु उत्थे रहणगे ते उत्थे दीआं संगतां भी लाहा लैण ए बड़ी वड्डी बख्शिश हुंदी है संगत जी जिहड़ी हत्थीं सेवा कर लैणी तन मन धन की सेवा ये वेखो आ साडे सामने आ ये माइयां बीबियां भैणां सिंह सारे जो किन्ने मैं समझदा कई सैकड़े किलोमीटर का पैदल जिहड़ी यात्रा इन्हां ने करनी है एक महीने दे विच ते गुरु साहब की मेहर रहमत बख्शिश है। सो आपां अज दे इस मौके का सारा हाल आप संगतां नाल सांझा कीता है आओ गजवीं फतेह नाल आ गया दिओ जी वाहेगुरु जी का खालसा वाहेगुरु जी की फतेह।